Who's a terrorist? Indian government. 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 Who killed Nijar? Indian government. Who killed Nijar? Indian government. Who killed Nijar? Indian government. What do you want? Palestine. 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 ਵੀਰ ਇਰਵਨਜੀਤ ਸਿੰਘ ਨੂੰ ਨਾਂ ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ ਉੱਥੇ ਸਿੱਖਸ ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ ਸਾਡੇ ਪੰਥ ਦੇ ਮੋਢੀ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਏਅਰਪੋਰਟ ਤੇ ਲੈਂਡ ਹੋਏ ਨੇ ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ-ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ ਏਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿੱਖਸ ਫॉर ਜਸਟਿਸ ਦੀ ਟੀਮ ਵੀ ਪਰ ਹੋਰ ਵੀ ਬਹੁਤ ਸਾਰੇ ਕੋਈ ਸਰੀ ਤੋਂ ਕੋਈ ਅਲਾਸਕਾ ਤੋਂ ਆਸਟ੍ਰੇਲੀਆ UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ ਤੇ ਚਾਰਟਰ ਆਫ ਹਿਊਮਨ ਰਾਈਟਸ ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ
ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਇਅਰਸ ਦੇ ਲਗਭਗ ਬਾਅਦ ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ ਔਰ ਜਿਵੇਂ ਅਮਰੀਕਾ ਭਰ ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ 'ਤੇ ਆਪਣਾ ਕਮੈਂਟ ਕਰਾਂਗਾ, ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ੍ਹ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ ਹੈ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ ਦੋ ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, ਦੋ ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ ਹੈ, ਕੋਈ ਟੁੱਟਦਾ ਹੈ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ, ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦੀ ਐਲਾਨਿਆ ਸੀ, ਟੈਰਰਿਸਟ ਹੀ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ
ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਨਹੀਂ ਔਰ ਰਿਬੈਲ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ ਉਹਨਾਂ ਨੇ ਅੱਡ-ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ ਕਰਤਾਰ ਸਿੰਘ ਸਰਾਭਾ ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ ਉਹਨਾਂ ਨੂੰ ਤੁਸੀਂ ਦੇਖੋ ਉਹ ਵੀ ਉਹਨਾਂ ਦੇ ਟੈਰਰਿਸਟ ਸੀ ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ ਆਤੰਕਵਾਦੀ ਅਲਗਾਵਵਾਦੀ ਉਗਰਵਾਦੀ ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ ਤੇ ਤੱਥ ਸਾਹਮਣੇ ਆਉਂਦਾ ਹੈ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ 에ਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ 에ਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ ਉਹ ਵੀ ਇਹਨਾਂ ਦੀ ਕਰਤੂਤ ਸੀ ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ ਹੁਣ ਉਹ ਮੰਨਣ ਦੇ ਉੱਤੇ ਆਈ ਹੈ ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਿਜੀਮਸ ਨੂੰ ਚਲਦਾ ਕੀਤਾ ਉਹਨਾਂ ਦੀ ਜੜ ਵੱਢੀ ਜੜ ਪੁੱਟੀ ਮੁਗਲਿਆ ਸਾਮਰਾਜ ਅਫਗਾਨ ਧਾੜਵੀ ਬ੍ਰਿਟਿਸ਼ ਕਲੋਨੀਅਲਸ ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋਅ ਕਰੇਗਾ ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ ਫਾਈਨੈਂਸ਼ੀਅਲ ਟਾਈਮਜ਼ ਵਾਸ਼ਿੰਗਟਨ ਪੋਸਟ ਗਾਰਡੀਅਨ ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ ਜਿਹੜਾ ਰਾਈਟ ਸਾਨੂੰ UN ਚਾਰਟਰ ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਆ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ
ਜੀ ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ ਹੈ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ, ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ, ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖਾਂ ਕੌਮ ਤੋਂ ਮਾਫੀ ਵੀ ਮੰਗਦਾ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਦਿਲੀਸ਼ਵਰੋ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਇਰਾਕ, KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆ ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਨਸੈਪਟ ਦਿੱਤਾ ਹੈ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ, ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ LA ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ, ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦੁਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ, ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ੍ਹ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ।
ਖਬਰਾਂ ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂਕਿ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਲਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ, ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ, ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ, ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ, ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ, ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ। ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ। ਇਹ ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ, ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਇਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ, ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ, ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪ ਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ, ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ,
ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਜੀ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਆ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਜੀ, ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਜੀ, ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਜੇ ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ, ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ, ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ ਜੀ, ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਹੈ, ਉਸ ਨੂੰ TV 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ, ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ, ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਬਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ। 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ, ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਣਿਆ ਦੇਣਾ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ
ਦਾ ਸਿਟੀ ਦਾ ਹੈਗਾ। ਇੱਥੇ ਕੱਲ੍ਹ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਉਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਵੋਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ, ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕਿਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮਤ ਪਾਉਣੀ ਹੈ, ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਓ ਆਪਣੇ ਰਾਜ ਦੇ ਲਈ। ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਬਿਲਕੁਲ। ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ, ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ। ਜੀ ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ। ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ੍ਹ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ। ਦੇਖੋ, ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ। ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕਹਿ ਕੇ ਸਾਡੀ ਪਿੱਠ 'ਚ ਛੁਰਾ ਮਾਰਿਆ। ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ, ਸਾਡਾ ਨਹੀਂ ਹੈ। ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ। ਜੀ ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ। ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਜੀ। ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ 'ਚ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ, ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ। ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ, ਜਿਹਨੇ ਨਾ ਪਾਰਟੀ ਨੂੰ ਵੀ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ। ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ, ਉਹਨੇ ਕਿਹਾ ਜੀ ਜੇਲਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ, ਸਾਰੇ ਦੇ ਸਾਰੇ ਇਸ ਧਰਤੀ ਨੂੰ ਉਸ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਉਹੀ ਪਹਿਰਾ ਦੇ ਰਹੇ। ਬਿਲਕੁਲ। ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ
ਜਦੋਂ ਆਪਾਂ ਪੁੱਛਦੇ ਆ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਮਹਾ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਹਾਂਜੀ, ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਵਾਲੇ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ ਬਜ਼ੁਰਗ ਬੀਬੀਆਂ ਜਵਾਨ ਜੰਗ ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਉਹਨਾਂ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਆ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤਾਂ ਨੀਂਦ ਵੀ ਨਾ ਆਵੇ। ਜੀ ਜੀ ਜੀ, ਬਿਲਕੁਲ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਜੀ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੋ ਭਾਊ ਜੀ ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਇਹ ਜਿਹਾ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ੍ਹ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ੍ਹ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਤੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ੍ਹ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ,
ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟਰੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ, ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੀ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਜੀ। ਸੋ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਹੀ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪਈਆਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸੇ ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ, ਥੈਂਕ ਯੂ ਭਾਈ ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ, ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ? ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ, ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ, ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਉਮੀਦ ਕਰਦੇ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ, ਔਰ ਹੋਣਾ ਵੀ ਚਾਹੀਦਾ ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ ਜੀ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖ਼ਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬਣਾਉਣ ਦੀ। ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸੋ ਵਿਊਅਰਸ ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Who's that terrorist? Indian government. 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 Who killed Nijar? Indian government. Who killed Nijar? Indian government. Who killed Nijar? Indian government. What do you want? Khalistan. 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 ਵੀਰ ਇਰਵਨਜੀਤ ਸਿੰਘ ਨੂੰ ਨਾਂ ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ 6 ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ ਔਰ ਲੈਂਡ ਹੋਣ ਤੋਂ ਬਾਅਦ ਸਿੱਧਾ
ਇਸ ਈਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਈਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿਕਸ ਫਾਰ ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, ਯੂਕੇ ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ, ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ 'ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ। ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ, ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ 'ਤੇ ਆਪਣਾ ਕਮੈਂਟ ਕਰਾਂਗਾ, ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ, ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ੍ਹ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ ਹੈ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ 2 ਮੁਲਕ, ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, 2 ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ ਹੈ, ਕੋਈ ਟੁੱਟਦਾ ਹੈ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ। ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ, ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ, ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ
ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ ਆ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ, ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ, ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦੀ ਐਲਾਨਿਆ ਸੀ, ਟੈਰਰਿਸਟ ਹੀ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਔਰ ਰਿਬੈਲ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਨੇ ਅੱਡ-ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ, ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ, ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ, ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ, ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਹੈ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। ਏਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ ਏਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ, ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ
ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਿਜੀਮਸ ਨੂੰ ਚਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ, ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋਅ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਆ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ ਹੈ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖਾਂ ਕੌਮ ਤੋਂ ਮਾਫੀ ਵੀ ਮੰਗਦਾ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਦਿਲੀਸ਼ਵਰੋ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾਕ, KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆ
ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਨਸੈਪਟ ਦਿੱਤਾ ਹੈ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ, ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ ਐਲਏ ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ, ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ, ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦੁਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ, ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂਕਿ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਲਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ, ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ, ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ, ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ, ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ, ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ, ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ, ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ। ਇਹ ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ
ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਨੇ ਹੋ, ਹਾਂਜੀ। ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ, ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਈਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ, ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ, ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ, ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ, ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ, ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਈਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਹਾਂ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਜੇ ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ, ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ, ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ, ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ TV 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਮਰ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ, ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ,
ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਬਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ। 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਝਾਅ ਦੇਣਾ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ ਵੋਟਿੰਗ ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਵੋਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ, ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕਿਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮਤ ਪਾਉਣੀ ਹੈ। ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਪਣੇ ਰਾਜ ਦੇ ਲਈ। ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਬਿਲਕੁਲ। ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ। ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ। ਦੇਖੋ, ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ। ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕਹਿ ਕੇ ਸਾਡੀ ਪਿੱਠ 'ਚ ਛੁਰਾ ਮਾਰਿਆ। ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ, ਸਾਡਾ ਨਹੀਂ ਹੈ। ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ ਜੀ। ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ
ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੈਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ, ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ ਜੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ, ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ ਜਿਹਨੇ ਨਾ ਪਾਰਟੀ ਨੂੰ ਵੀ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ। ਉਹਨੇ ਕਿਹਾ ਜੀ ਜੇਲਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ ਸਾਰੇ ਦੇ ਸਾਰੇ ਇਸ ਧਰਤੀ ਨੂੰ ਉਸ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਉਹੀ ਪਹਿਰਾ ਦੇ ਰਹੇ, ਬਿਲਕੁਲ। ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ, ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ, ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਲਈ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ, ਬਜ਼ੁਰਗ, ਬੀਬੀਆਂ, ਜਵਾਨ ਜੰਗ ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਉਹਨਾਂ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਆ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤਾਂ ਨੀਂਦ ਵੀ ਨਾ ਆਵੇ। ਜੀ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਜੀ। ਹਾਂਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਊ ਜੀ, ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ,
ਇੱਥੇ ਹਜੇ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ-ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਤੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟ੍ਰੇਲੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ। ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੀ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਜੀ। ਸੋ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਹੀ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪਈਆਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸੇ ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ। ਥੈਂਕ ਯੂ ਭਾਈ ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ, ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ। ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ,
ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਆ। ਉਮੀਦ ਕਰਦੇ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਆ ਬਹੁਤ ਲੋਕਾਂ ਦਾ ਉਤਸ਼ਾਹ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ ਜੀ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਆਪਣੇ ਘਰ ਦੀ ਬਣਾਉਣ ਦੀ, ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜਿਹੜੇ ਕਿਸੇ ਨੇ ਵਲੰਟੀਅਰ ਕਰਨੀਆਂ ਤੇ ਨਾਂ ਦੱਸ ਦਿਓ, ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ
ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ ਸਿੱਖਸ ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਅਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ, ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ-ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ, ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ, ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿੱਖਸ ਫॉर ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ, ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ, ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ 'ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ, ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ, ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ,
ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ, ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ ਤੇ ਆਪਣਾ ਕਮੈਂਟ ਕਰਾਂਗਾ। ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ ਹੈ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ ਦੋ ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, ਦੋ ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ ਹੈ, ਕੋਈ ਟੁੱਟਦਾ ਹੈ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦ ਐਲਾਨਿਆ ਸੀ, ਟੈਰਰਿਸਟ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਔਰ ਰਿਬੈਲ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਨੇ ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ। ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ UK ਦੇ ਵਿੱਚ
ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ। ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਹੈ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਿਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। 에ਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ 에ਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ ਹੈ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ, ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੇਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ, 4 ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਜੀਮਸ ਨੂੰ ਚਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਆ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ ਹੈ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ
ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖ ਕੌਮ ਤੋਂ ਮਾਫੀ ਵੀ ਮੰਗਦਾ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਦਿਲੀਸ਼ਵਰੋ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾਂਕਿ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾ KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆਂ ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਨਸੈਪਟ ਦਿੱਤਾ ਹੈ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ LA ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ, ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ, ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂਕਿ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਲਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ
ਸਾਡੇ ਇਹ ਠੀਕ ਹੈ, ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ। ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ। ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ ਇਹ। ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਇਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ। ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ, ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ। ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ, ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ ਬਹੁਤ ਬਹੁਤ ਧੰਨਵਾਦ ਮਨਵੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ
ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਜੀ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਆ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਜੀ ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਜੀ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਆ ਉਹ ਜ਼ਰੂਰ ਆਵੇ। ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ ਅੱਤਵਾਦੀ ਹਕੂਮਤ ਆ ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ ਅਮਰੀਕਾ ਵਰਗੀਆਂ ਕੈਨੇਡਾ ਵਰਗੀਆਂ ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਟੀਵੀ 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ ਟੀਵੀ 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ ਟੀਵੀ 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ ਟੀਵੀ 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ ਇਹ ਜਿਹੜੀ ਜੰਗ ਆ ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਬਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਇਹ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਝਾਅ ਦੇਣਾ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਵੋਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕੇ ਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮੱਤ ਪਾਉਣੀ ਹੈ। ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਓ ਆਪਣੇ ਰਾਜ ਦੇ ਲਈ ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਬਿਲਕੁਲ ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ। ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਹਾਂ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ ਕੈਲੀਫੋਰਨੀਆ ਦੀ ਧਰਤੀ ਤੋਂ, ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ, ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ, ਦੇਖੋ ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ, ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ, ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ, ਉਹਨਾਂ ਨੇ ਭਰਾ ਕੇ ਸਾਡੀ ਪਿੱਠ 'ਚ ਛੁਰਾ ਮਾਰਿਆ, ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ, ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ ਸਾਡਾ ਨਹੀਂ ਹੈ, ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ ਜੀ, ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ, ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ, ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਜੀ, ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ ਜੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ, ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ, ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ, ਜਿਹਨੇ ਨਾ ਪਾਰਟੀ ਨੂੰ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ, ਉਹਨੇ ਕਿਹਾ ਜੀ ਜੇਲਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ, ਸਾਰੇ ਦੇ ਸਾਰੇ ਇਸ ਧਰਤੀ ਨੂੰ ਉਸ ਸਮੇਂ ਛੱਡ ਕੇ ਚਲੇ ਗਏ ਸੀ, ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ। ਬਿਲਕੁਲ ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ, ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਵਾਲੇ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ, ਬਜ਼ੁਰਗ, ਬੀਬੀਆਂ, ਜਵਾਨ ਜੰਗ, ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਨਾਲ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ
ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤ ਨੂੰ ਨੀਂਦ ਵੀ ਨਾ ਆਵੇ। ਜੀ ਜੀ ਜੀ, ਬਿਲਕੁਲ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ। ਜੀ, ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਹੈ। ਜੀ ਜੀ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਵੀ 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ, ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਭਾਊ ਜੀ, ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਅਜੇ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ੍ਹ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ੍ਹ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਤੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ੍ਹ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟ੍ਰੇਲੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ੍ਹ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲੋਂ ਆਲਰੇਡੀ। ਤੇ ਕੱਲ੍ਹ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੀ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ੍ਹ ਨੂੰ ਜੀ। ਸੋ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਹੀ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪੰਜਾਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ੍ਹ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ੍ਹ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸਿੰਘ ਜੀ। ਬਿਲਕੁਲ ਜੀ ਭਾਊ ਜੀ, ਫਿਰ ਕੱਲ੍ਹ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ
ਥੈਂਕ ਯੂ ਭਾਈ ਵਾਹਿਗੁਰੂ ਜੀ ਸਾਹਿਬ। ਕਾ ਖਾਲਸਾ ਸਾਹਿਬ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ, ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਇਹਨਾਂ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ? ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਉਮੀਦ ਕਰਦੇ ਹਾਂ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖ਼ਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬਣਾਉਣ ਦੀ। ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੁਣਾਂ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ
ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Who's a terrorist? Indian government. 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 Who killed Nijar? Indian government. Who killed Nijar? Indian government. Who killed Nijar? Indian government. What do you want? Khalistan. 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 ਵੀਰ ਇਰਵੰਜੀਤ ਸਿੰਘ ਨੂੰ ਨਾਂ ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ ਸਿੱਖਸ ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ-ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧਾ ਹੀ ਇਹ ਸਿਵਿਕ ਸੈਂਟਰ ਆਏ ਤੇ ਸਿੱਖਸ ਫॉर ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ
ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਹ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ 'ਤੇ ਆਪਣਾ ਕਮੈਂਟ ਕਰਾਂਗਾ, ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ੍ਹ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ 2 ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, 2 ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ, ਕੋਈ ਟੁੱਟਦਾ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ, ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਸ, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦ ਐਲਾਨਿਆ ਸੀ, ਟੈਰਰਿਸਟ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ,
2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਨਹੀਂ ਔਰ ਰਿਬੈਲ ਦੇ ਰਿਬੈਲਸ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ ਉਹਨਾਂ ਦੇ ਅੱਡ-ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ। ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ। ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। ਏਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ ਏਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ ਹੈ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ 4 ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਜੀਮਸ ਨੂੰ ਚਲਦਾ ਕੀਤਾ ਹੈ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ ਹੈ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ
ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਆ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖ ਕੌਮ ਤੋਂ ਮਾਫੀ ਵੀ ਮੰਗਦਾ ਹੈ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ ਹੈ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾਂਕਿ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾਹ KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆਂ ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਾਨਸੈਪਟ ਦਿੱਤਾ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ, ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ LA ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ
ਬਹੁਤ ਸਾਰੇ ਜਿਹੜੇ ਸਾਡੇ ਟੀਵੀ 84 ਦੇ ਵਿਊਅਰ ਦੂਰ ਦੁਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ ਔਰ ਖਾਸ ਤੌਰ ਤੇ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਮੁੱਦੇ ਤੋਂ ਬਾਅਦ ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ ਔਰ ਅਮਰੀਕਨ ਏਜੰਸੀਆਂ ਦਾ ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ ਹਾਲਾਂ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਲਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਲਿੰਗ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ, ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਜੱਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਅਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ, ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ ਇਹ। ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਈਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪ ਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ
ਪਹਿਲਾ ਰੈਫਰੈਂਡਮ ਹੋ ਰਿਹਾ ਆ ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਕਮਲ ਸਿੰਘ ਜੀ ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਹਾਂ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ TV 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ, ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ ਆ, ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਵਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ। 28 ਤਰੀਕ ਨੂੰ ਕੱਲ੍ਹ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ੍ਹ ਨੂੰ
ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਣਿਆ ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੇਂਟ ਫ੍ਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਓਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕੇ ਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮੱਤ ਪਾਉਣੀ ਹੈ, ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਪਣੇ ਰਾਜ ਦੇ ਲਈ ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫ੍ਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਆ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ, ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ, ਦੇਖੋ ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ ਤੇ ਫਿਰ ਸਾਨੂੰ ਕਿਹਦੀ ਪਰਵਾਹ ਆ। ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕੇ ਸਾਡੀ ਪਿੱਠ 'ਚ ਛੁਰਾ ਮਾਰਿਆ, ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ ਸਾਡਾ ਨਹੀਂ ਹੈ ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੋਂ ਆਜ਼ਾਦੀ ਲੜ ਸਕਦੇ ਜੀ ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ। ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਜੀ। ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ 'ਚ ਹੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ। ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ, ਜਿਹਨੇ ਨਾਂ ਪਾਰਟੀ ਨੂੰ ਗਦਰ ਪਾਰਟੀ ਦਿੱਤਾ ਸੀ,
ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ। ਉਹਨੇ ਕਿਹਾ ਜੀ ਜੇਲ੍ਹਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ। ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ, ਸਾਰੇ ਦੇ ਸਾਰੇ ਇਸ ਧਰਤੀ ਨੂੰ ਉਸ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਉਹੀ ਪਹਿਰਾ ਦੇ ਰਹੇ, ਬਿਲਕੁਲ ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ, ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ। ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਬਹੁਤ ਮਿਹਰਬਾਨੀ ਜੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਲਈ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ, ਬਜ਼ੁਰਗ, ਬੀਬੀਆਂ, ਜਵਾਨ ਜੰਗ, ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਨਾਲ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ, ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ ਚ ਰਾਤ ਨੂੰ ਨੀਂਦ ਵੀ ਨਾ ਆਵੇ। ਜੀ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਿਹਾ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਹੈ ਜੀ। ਹਾਂਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ, ਤੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੀਆਂ ਸੰਗਤਾਂ, ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ, ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਭਾਊ ਜੀ, ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਅਜੇ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ੍ਹ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ, ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ VOTING ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ।
ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ ਤੇ ਤਿਆਰੀਆਂ ਬਿਲਕੁਲ ਹੋ ਗਈਆਂ। ਚਾਰ ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਤੇ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟ੍ਰੇਲੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ, ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੇ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ ਬੇ ਏਰੀਆ ਜਾਂ LA ਜਾਂ ਕਿੱਥੋਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪਈਆਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ੍ਹ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸਿੰਘ ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ। ਥੈਂਕ ਯੂ ਭਾਈ ਸਾਹਿਬ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ, ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲੇਖੇ ਲਾਈ ਆ। ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ। ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਆ। ਉਮੀਦ ਕਰਦੇ ਹਾਂ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ, ਔਰ ਹੋਣਾ ਵੀ ਚਾਹੀਦਾ ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ
ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ, ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ, ਇਹ ਤਾਂ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਆ ਆਪਣੇ ਘਰ ਦੀ ਬਣਾਉਣ ਦੀ, ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ 6 ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ
ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ, ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ, ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿਕਸ ਫਾਰ ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ, ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ, ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ, ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਜ਼ਾ ਦੇ ਵਿੱਚ ਉਤਸ਼ਾਹ ਹੈ, ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ, ਮੈਂ ਇਹਦੇ 'ਤੇ ਆਪਣਾ ਕਮੈਂਟ ਕਰਾਂਗਾ। ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ, ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ੍ਹ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ 2 ਮੁਲਕ, ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, 2 ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ, ਕੋਈ ਟੁੱਟਦਾ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ। ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ,
ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੁਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਆ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ, ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ, ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦੀ ਐਲਾਨਿਆ ਸੀ, ਟੈਰਰਿਸਟ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਨਹੀਂ, ਔਰ ਰਿਬੈਲਸ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਦੇ ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ, ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ, ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ, ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ, ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ-ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। ਏਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ ਏਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ, ਉਸ ਤੋਂ ਅਸੀਂ ਦੇਖਦੇ ਹਾਂ
ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਜੀਮਸ ਨੂੰ ਚਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਸ, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਸ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ ਹੈ। ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਹ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਹੈ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ ਹੈ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖ ਕੌਮ ਤੋਂ ਮਾਫੀ ਵੀ ਮੰਗਦਾ ਹੈ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ ਹੈ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਦਿਲੀਸ਼ਵਰੋ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 'ਚ
ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ। ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾ KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆਂ ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ, ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਾਨਸੈਪਟ ਦਿੱਤਾ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ। ਨਾਰਥ ਈਸਟ ਦੀਆਂ ਮੂਵਮੈਂਟਸ ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ, ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ LA ਦੀ ਸੰਗਤ ਹੈ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ, ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦੁਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ, ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ੍ਹ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ੍ਹ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਡਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖਸ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬ ਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ, ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ, ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ, ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ, ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਅਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ, ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ
ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ੍ਹ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ ਇਹ। ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ, ਸੋ ਤੁਸੀਂ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਈਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ, ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਹਾਂ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ, ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ, ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ, ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ
ਉਸ ਨੂੰ ਟੀਵੀ 84 ਕਵਰ ਕਰ ਰਿਹਾ ਜੀ। ਸੰਗਤ ਅਸ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ, ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਬਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ। 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ, ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਅੜਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਣਿਆ ਦੇਣਾ। ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਓਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ, ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕਿਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮੱਤ ਪਾਉਣੀ ਹੈ। ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਪਣੇ ਰਾਜ ਦੇ ਲਈ ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ। ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮਨ ਕਰੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਆ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ, ਦੇਖੋ ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ ਤੇ ਫਿਰ ਸਾਨੂੰ ਕਿਹਦੀ ਪਰਵਾਹ ਹੈ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕੇ ਕਿ ਸਾਡੀ ਪਿੱਠ 'ਚ ਛੁਰਾ ਮਾਰਿਆ, ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਹਾਂ, ਭੋਲੇ ਹਾਂ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਹਾਂ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ ਸਾਡਾ ਨਹੀਂ ਹੈ ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ
ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੋਂ ਆਜ਼ਾਦੀ ਲੜ ਸਕਦੇ ਹਾਂ। ਜੀ ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋਗਾ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ। ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ, ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਜੀ, ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ 'ਚ ਹੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ, ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ ਜਿਹਨੇ ਨਾ ਪਾਰਟੀ ਨੂੰ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ। ਉਹਨੇ ਕਿਹਾ ਜੀ ਜੇਲ੍ਹਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ ਸਾਰੇ ਦੇ ਸਾਰੇ ਇਸ ਧਰਤੀ ਨੂੰ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਉਹੀ ਪਹਿਰਾ ਦੇ ਰਹੇ ਬਿਲਕੁਲ। ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਹਾਂ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਹਾ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਲਈ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ ਬਜ਼ੁਰਗ ਬੀਬੀਆਂ ਜਵਾਨ ਜੰਗ ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਉਹਨਾਂ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਆ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤ ਨੂੰ ਨੀਂਦ ਵੀ ਨਾ ਆਵੇ। ਜੀ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ। ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਜੀ। ਹਾਂਜੀ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਊ ਜੀ ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ, ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਹਜੇ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ-ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਦੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟ੍ਰੇਲੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ। ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੇ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਜੀ। ਸੋ ਮੇਰਾ ਖਿਆਲ ਹੈ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪਈਆਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸਿੰਘ। ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ। ਥੈਂਕ ਯੂ ਭਾਈ ਸਾਹਿਬ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ, ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ
ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ। ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ ਜੀ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਆ। ਉਮੀਦ ਕਰਦੇ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਆ ਬਹੁਤ ਲੋਕਾਂ ਦਾ ਉਤਸ਼ਾਹ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ ਜੀ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖ਼ਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ, ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ, ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬਣਾਉਣ ਦੀ। ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜਿਹੜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ
ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ ਸਿੱਖਸ ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ, ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ-ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ, ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ, ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿੱਖਸ ਫॉर ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ, ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ, ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ 'ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ, ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ, ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ,
ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ, ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ ਤੇ ਆਪਣਾ ਕਮੈਂਟ ਕਰਾਂਗਾ। ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ ਹੈ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ ਦੋ ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, ਦੋ ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ, ਕੋਈ ਟੁੱਟਦਾ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ, ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੁਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦੀ ਐਲਾਨਿਆ ਸੀ, ਟੈਰਰਿਸਟ ਹੀ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਔਰ ਰਿਬੈਲ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਨੇ ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ, ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ UK ਦੇ ਵਿੱਚ
ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ। ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਹੈ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਿਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। 에ਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ 에ਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ, ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਜੀਮਸ ਨੂੰ ਚੱਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਹੈ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਉਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ
ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ कि वही मोदी जिहदे बारे सी कि जी ये मोदी है तो मुमकिन है, झुकने वाला नहीं। गुरु नानक साहब के प्रकाश पुरब के मौके पर वो सिख कौम तो माफ़ी भी मंगदा है और 3 खेती कानून भी वापस लैंदा है। हुण जिहड़ा तुहाडा सवाल है भी खौफज़दा क्यों है इंडियन सिस्टम, क्योंकि उन्होंने पता है कि भाई जदों इन्हां दे वडेरे जिहड़े ने वो दिलीश्वरो ईश्वरो कह के अपनियां धीआं और अपनियां बच्चियां दे और भैणां दे डोले दिल्ली साम्राज नूं दे रहे सी, जिन्हों अज बड़ा राजपूत प्राइड ते राजपुताना प्राइड बना रहे ने। ते उदों घोड़ियां दीयां काठियां दे उत्ते भूरियां दी बुक्कल मारन वालियां ने इतिहास दा रुख बदलिया होया। ते जे 47 तो बाद दे दौर च भी देखी एमरजेंसी 21 महीने चली एमरजेंसी, जिहदे च ना कोई उन्हां दा RSS ਦਾ ਲੱਭਾ, ਗੋਲਵਲਕਰ और ਉਹਦੀ औलाद ਦੇ ਦੂਜੇ ਮਾਫੀਆ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾ ਅੱਜ ਭਾਵੇਂ ਗੰਦਲਾ ਕਰ ਦਿੱਤਾ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ टोटल वॉर साडे ते भरपा की जाती है। इंदिरा गांधी जो वापस पावर च आई 1980 ਦੇ ਵਿੱਚ और उन्हें क्योंकि इंडियन एजेंसी रा KGB ਦੇ ਨਾਲ, मोसाद ਦੇ ਨਾਲ और ਹੁਣ ਤਾਂ ਸਾਹਮਣੇ ਹੈ कि MI5 ਦੇ ਨਾਲ, MI6 ब्रिटिश इंटैलीजेंस ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆ कि सिखां दे विच किन्ना वड्डा पोटेंशियल है। और हुण भी जदों अज डायस्पोरा च सिख खड़े हुए ने, उन्हां नूं ये पता है कि जे, और एक गल जिहनूं क्योंकि बहुत वारी असीं ड्यू क्रेडिट नहीं दिंदे, जे कश्मीर दे विच हथियारबंद मूवमेंट शुरू हुई तो 1989 दे विच होई सी, क्योंकि सिखां ने जदों डिफाइंस दित्ती, चैलेंज किया, कश्मीरी भी खड़े हुए, भावें कांशी राम की मूवमेंट नूं मायावती ने रोल दिता होर पासे, पर ब्राह्मणवाद ही सब पुआड़े की जड़ के थले जे कांशी राम ने बैलेट राही चैलेंज करन बहुजन का कानसैप्ट दिता है, ये भी उस चैलेंज तो बाद दिता है। नॉर्थ ईस्ट ਦੀਆਂ मूवमेंट्स उन्हां दे विच भी नवीं जान पई। सो ये समझते हैं कि भाई सिखां की बदौलत बाकी भी दबियां कुचलियां जड़ियां कौमीयतां ने वो खलोणगियां, ये एक वड्डा कारण जी। सो अखीर दे विच मैं चाहांगा डॉक्टर साहब कि जिहड़ी साडी कैलीफोर्निया दी आले दुआले दी बे एरिए दी ਜਾਂ LA ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? देखो सुनेहा तो समुची सिख कौम के नाँ है और असी लगातारता नाल सच्चो सच प्रोग्राम च ये जिहड़ी है अपील भी की कि भाई वध चढ़ के शमूलीयत करो। और असी सानू खुशी है कि जदों असी इत्थे आए हैं, बहुत सारे जिहड़े साडे TV 84 के व्यूअर दूर दराडियों भी वो ऑलरेडी पहुँचे हुए हैं, लेकिन असी ये समझते हैं कि इस वेले कुछ चीज़ां और ख़ास तौर पर ट्रांसनैशनल डिप्रैशन के मुद्दे तो बाद जिथे अमरीकन कांग्रेस के विच लैजिसलेचर पेंडिंग है, सैनेट दे विच है, ऑलरेडी जड़ियाँ 2 हीयरिंग्स हो चुकियां ने और अमरीकन एजेंसियां दा अमरीकन हुकूमत की भी दिलचस्पी है खालिस्तान की मूवमेंट ते। सो ये जड़ा साडा कल दा जड़ा किरदार साडा होएगा, किन्ना नंबर च वोटां पैंदियां ने, ये इंडिया नूं तां, और तुसीं देखोगे कि इंडियन मीडिया इस मुद्दे दे उत्ते बिल्कुल चुप है, खबरों चों गायब किया है उन्होंने, क्योंकि कनेडा के मामले तो वो किस हद तक जाते सी उन्होंने बिल्कुल, और उन्होंने कल दी इवेंट भी गायब करना है। लेकिन सानू ये लगता है कि भी रेस्ट ऑफ द वर्ल्ड नूं, खास तौर पर अमरीका नूं जिन्हें साडी बांह भी फड़ी है, अमरीका ने अपने बहुत सारे हालां इन्हां दा इंटरस्ट स्ट्रैटेजिक दूजा तीजा उन्होंने एक पासे रख के, जिमें उन्होंने मर्डर प्लॉट गुरपतवंत सिंह पन्नू के मुद्दे के उत्ते भारत की बांह ही नहीं बरोड़ी, मरोड़ के पिछे पिठ नाल ला के धौण के उत्ते गोडा भी रखिया। सो उन्होंने भी वड्डी दिलचस्पी होएगी कि जिस मुद्दे नूं दबाण दे लई भारतीय हुकूमत अमरीका की सॉइल के उत्ते किरण करन जा रही सी, उस नूं किन्नी हमायत हासिल है। और असी समझते हैं भी असी एप्रीशिएट करते हैं सिक्स फॉर जस्टिस जिन्हां दी डेडिकेटेड टीम ने जिमें इस मुद्दे नूं इंटरनैशनलाइज किया, जिस डेडिकेशन नाल लगे हुए ने उन्होंने साडा सैल्यूट है। और असी समझते हैं कि ये वेला है जदों कि
ਸਾਡੇ ਇਹ ਠੀਕ ਹੈ ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ। ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬ ਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਅਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ। ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ। ਇਹ ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਈਵੈਂਟ ਦੀ ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ, ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ ਜੀ। ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ
ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਜੀ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਆ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਜੀ ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਜੀ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਆ ਉਹ ਜ਼ਰੂਰ ਆਵੇ। ਜੇ ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ ਅੱਤਵਾਦੀ ਹਕੂਮਤ ਆ ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ ਅਮਰੀਕਾ ਵਰਗੀਆਂ ਕੈਨੇਡਾ ਵਰਗੀਆਂ ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਟੀਵੀ 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ ਟੀਵੀ 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ ਟੀਵੀ 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ ਟੀਵੀ 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ ਇਹ ਜਿਹੜੀ ਜੰਗ ਆ ਇਹ ਜੰਗ 'ਚ ਖੜੇ ਆ ਆਪਾਂ ਜੀ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ ਆ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ। ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਬਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ। ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਅੜਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਨੇਹਾ ਦੇਣਾ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਓਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕਿਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮੱਤ ਪਾਉਣੀ ਹੈ। ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਪਣੇ ਰਾਜ ਦੇ ਲਈ ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਹਾਂ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ ਕੈਲੀਫੋਰਨੀਆ ਦੀ ਧਰਤੀ ਤੋਂ, ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ, ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਓਪਰੈਸ ਕਰ ਸਕਦੀ ਸੀ ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ੍ਹ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ, ਦੇਖੋ ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ, ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ, ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ, ਉਹਨਾਂ ਨੇ ਭਰਾ ਕੇ ਕਿ ਸਾਡੀ ਪਿੱਠ 'ਚ ਛੁਰਾ ਮਾਰਿਆ। ਬਿਲਕੁਲ, ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਹਾਂ, ਭੋਲੇ ਹਾਂ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਹਾਂ, ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ ਸਾਡਾ ਨਹੀਂ ਹੈ। ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ। ਜੀ ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ। ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ, ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ, ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ ਜੀ ਦੇ ਲਿਆ ਵੀ ਤੂੰ ਕਹਿੰਦਾ ਵੀ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ, ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ, ਜਿਹਨੇ ਨਾ ਪਾਰਟੀ ਨੂੰ ਵੀ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ। ਉਹਨੇ ਕਿਹਾ ਜੀ ਜੇਲ੍ਹਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ, ਸਾਰੇ ਦੇ ਸਾਰੇ ਇਸ ਧਰਤੀ ਨੂੰ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਬਿਲਕੁਲ ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ, ਮੈਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ, ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਲਈ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ, ਬਜ਼ੁਰਗ, ਬੀਬੀਆਂ, ਜਵਾਨ ਜੰਗ, ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਨਾਲ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ
ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਉਹ ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤ ਨੂੰ ਨੀਂਦ ਵੀ ਨਾ ਆਵੇ। ਜੀ ਜੀ ਜੀ, ਬਿਲਕੁਲ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਹੈ। ਜੀ ਜੀ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਕੋਈ ਫੇਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਭਾਊ ਜੀ, ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜੇ ਇਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਇਹ ਜਿਹਾ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਦੇ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਦੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟ੍ਰੇਲੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ। ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੇ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਜੀ। ਸੋ ਮੇਰਾ ਖਿਆਲ ਹੈ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪੰਜਾਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸੇ ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ
ਥੈਂਕ ਯੂ ਭਾਈ ਸਾਹਿਬ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ, ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ। ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਉਮੀਦ ਕਰਦੇ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖ਼ਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਈ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬਣਾਉਣ ਦੀ। ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ
ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Who's that terrorist? Indian government. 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 Who killed Nijar? Indian government. Who killed Nijar? Indian government. Who killed Nijar? Indian government. Fuck you, man. Khalistan. Fuck you, man. Khalistan. Fuck you, man. Khalistan. Fuck you, man. Khalistan. ਵੀਰ ਇਰਵਨਜੀਤ ਸਿੰਘ ਨੂੰ ਨਾਂ ਲਿਖਾ ਦੇਣ ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜੇ ਕਿਸੇ ਨੇ ਵਲੰਟੀਅਰ ਕਰਨੀ ਆ ਤੇ ਨਾਂ ਦੱਸ ਦਿਓ, ਨੰਬਰ ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ ਸਿੱਖਸ ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਇਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ 에ਅਰਪੋਰਟ ਤੇ ਲੈਂਡ ਹੋਏ ਨੇ ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ, ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ-ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿੱਖਸ ਫਾਰ ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, UK ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ
ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਇਅਰਸ ਦੇ ਲਗਭਗ ਬਾਅਦ ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ ਔਰ ਜਿਵੇਂ ਅਮਰੀਕਾ ਭਰ ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ 'ਤੇ ਆਪਣਾ ਕਮੈਂਟ ਕਰਾਂਗਾ। ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ ਹੈ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ ਦੋ ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, ਦੋ ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ ਹੈ, ਕੋਈ ਟੁੱਟਦਾ ਹੈ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ ਆ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਆ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦੀ ਐਲਾਨਿਆ ਸੀ, ਟੈਰਰਿਸਟ ਹੀ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ।
ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਔਰ ਰਿਬੈਲ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਨੇ ਅੱਡ-ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ ਵਿਦਨ ਕੰਟਰੀ। ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ, ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਰਾਹੀਂ ਮਾਰਿਆ ਜਾਂਦਾ ਹੈ, ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਹੈ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। ਏਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ ਏਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ, ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਹਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਿਜੀਮਸ ਨੂੰ ਚਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋਅ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਹੈ ਜਿਹੜੀ
ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨੌਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ ਹੈ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖਾਂ ਕੌਮ ਤੋਂ ਮਾਫੀ ਵੀ ਮੰਗਦਾ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਦਿਲੀਸ਼ਵਰੋ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾਕ, KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆ ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਾਨਸੈਪਟ ਦਿੱਤਾ ਹੈ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ, ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ LA ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ, ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦੁਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ,
ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂਕਿ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਡਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ, ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ, ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ, ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ, ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ, ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ, ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ, ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ। ਇਹ ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਦੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ, ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਇਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ, ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ, ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ, ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ,
ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਇਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਹਾਂ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ, ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ, ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ, ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ TV 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ, ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ, ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਵਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ। 28 ਤਰੀਕ ਨੂੰ ਕੱਲ੍ਹ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ੍ਹ ਨੂੰ ਤੁਹਾਡੇ ਬੱਚੇ ਤੁਹਾਨੂੰ ਐ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ, ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ੍ਹ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਣਿਆ ਦੇਣਾ। ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ੍ਹ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ੍ਹ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ
ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਵੋਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ, ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕਿਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮਤ ਪਾਉਣੀ ਹੈ, ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਓ ਆਪਣੇ ਰਾਜ ਦੇ ਲਈ। ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਬਿਲਕੁਲ। ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ, ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ। ਜੀ ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ। ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ। ਦੇਖੋ, ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ। ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕੇ ਕਿ ਸਾਡੀ ਪਿੱਠ 'ਚ ਛੁਰਾ ਮਾਰਿਆ। ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ, ਸਾਡਾ ਨਹੀਂ ਹੈ। ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ ਹੈ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ ਜੀ। ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ। ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਜੀ। ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ ਜੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ ਜੀ। ਸੋ ਬਾਕੀ ਜਿਹੜੀ ਦੇਖੋ, ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ। ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ, ਜਿਹਨੇ ਨਾ ਪਾਰਟੀ ਨੂੰ ਵੀ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ। ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ, ਉਹਨੇ ਕਿਹਾ ਜੀ ਜੇਲਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ, ਸਾਰੇ ਦੇ ਸਾਰੇ ਇਸ ਧਰਤੀ ਨੂੰ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਉਹੀ ਪਹਿਰਾ ਦੇ ਰਹੇ। ਬਿਲਕੁਲ। ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ
ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ 5 ਵਜੇ 1 ਮਿੰਟ ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ। ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਹਾਂਜੀ, ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਵਾਲੇ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ ਬਜ਼ੁਰਗ ਬੀਬੀਆਂ ਜਵਾਨ ਜੰਗ ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਪਹੁੰਚਾਉਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਉਹਨਾਂ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਏ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ 'ਚ ਰਾਤਾਂ ਨੀਂਦ ਵੀ ਨਾ ਆਵੇ। ਜੀ ਜੀ ਜੀ, ਬਿਲਕੁਲ ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ। ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਜੀ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੀਆਂ ਸੰਗਤਾਂ ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਭਾਊ ਜੀ ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਜਿਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ, ਇੱਥੇ ਇਹ ਜਿਹਾ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ੍ਹ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ੍ਹ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਦੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ੍ਹ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚੋਂ ਵੀ ਆਏ,
ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟਰੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲਾਂ ਆਲਰੇਡੀ, ਤੇ ਕੱਲ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੀ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ ਨੂੰ ਜੀ। ਸੋ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ ਵੋਟਿੰਗ ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ ਵੋਟਿੰਗ ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪਈਆਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸੇ ਬਿਲਕੁਲ ਜੀ ਭਾਊ ਜੀ, ਫਿਰ ਕੱਲ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ। ਥੈਂਕ ਯੂ ਭਾਈ ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ, ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ। ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ। ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਉਮੀਦ ਕਰਦੇ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ, ਔਰ ਹੋਣਾ ਵੀ ਚਾਹੀਦਾ ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ ਜੀ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖ਼ਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬਣਾਉਣ ਦੀ। ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸੋ ਵਿਊਅਰਸ ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਆ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿ ਸਵੇਰੇ ਭੱਜ ਦੌੜ ਨਾ ਮੱਚੀ ਹੋਵੇ ਕਿ ਵਲੰਟੀਅਰ ਨਹੀਂ ਮਿਲਦੇ ਪਏ ਤੇ ਸੇਵਾ ਕੌਣ ਕਰੇ। ਸੋ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇੱਥੇ ਆਏ ਹੋਏ ਨੇ ਆਪਣੇ ਸੱਜਣ ਮਿੱਤਰਾਂ ਨੂੰ ਕਹਿਣ ਕਿ ਭਾਜੀ ਜਿਹੜੇ ਕਿਸੇ ਨੇ ਵਲੰਟੀਅਰ ਕਰਨੀਆਂ ਤੇ ਨਾਂ ਦੱਸ ਦਿਓ, ਫੋਨ ਨੰਬਰ ਦੱਸ ਦਿਓ, ਆਪਾਂ ਉਹਨਾਂ ਦੇ ਨਾਂ ਲਿਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 27 ਜਨਵਰੀ 2024 ਦੀ ਸ਼ਾਮ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਔਰ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਦੇ ਵਿੱਚੋਂ TV 84 ਦੀ ਟੀਮ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਆਏ ਹਾਂ ਜੀ। ਔਰ ਅੱਜ ਦੀ ਇਹ ਸ਼ਾਮ ਜਿਹੜੀ ਇੱਥੇ ਅਸੀਂ ਇਸ ਗਰਾਊਂਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਲੈ ਕੇ ਆਏ ਹਾਂ, ਜਿੱਥੇ ਕੱਲ੍ਹ ਨੂੰ ਜਾਣੀ ਕਿ 28 ਜਨਵਰੀ ਰੈਫਰੈਂਡਮ 2020 ਦੀ ਸਾਰੀ ਟੀਮ ਆ ਜਿਹੜੀ ਉਹ ਪੰਜਾਬ ਰੈਫਰੈਂਡਮ ਦੀ ਸ਼ੁਰੂਆਤ ਜਿਹੜੀ ਆ ਅਮਰੀਕਾ ਦੇ ਹਵਾਲੇ ਦੇ ਨਾਲ ਇਸ ਜਗ੍ਹਾ ਤੋਂ ਕਰਨ ਜਾ ਰਹੀ ਹੈ। ਔਰ ਯਾਦ ਰਹੇ ਕਿ ਇਸ ਰੈਫਰੈਂਡਮ ਨੂੰ ਰੋਕਣ ਦੇ ਲਈ ਭਾਰਤ ਦੀ ਜ਼ਾਲਮ ਸਰਕਾਰ ਨੇ ਜਿੱਥੇ ਵੱਖ-ਵੱਖ ਹੱਥਕੰਡੇ ਅਪਣਾਏ, ਉੱਥੇ 6 ਫॉर ਜਸਟਿਸ ਦੇ ਜਿਹੜੇ ਲੀਗਲ ਕੌਂਸਲ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕਤਲ ਦੀ ਸਾਜ਼ਿਸ਼ ਜਿਹੜੀ ਆ ਉਹ ਵੀ ਰਚਣ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਨ ਏਜੰਸੀਆਂ ਨੇ ਜਿਹੜੀ ਆ ਉਹ ਨਾਕਾਮ ਕਰ ਦਿੱਤੀ। ਇਹਨਾਂ तमाम ਔਕੜਾਂ ਦੇ ਬਾਵਜੂਦ ਕੱਲ੍ਹ ਨੂੰ ਖਾਲਸਾ ਪੰਥ ਦਾ ਜਿਹੜਾ ਹਜੂਮ ਹੈ ਉਹ ਇੱਕ ਨਵੀਂ ਅੰਗੜਾਈ ਲੈ ਕੇ ਕੈਲੀਫੋਰਨੀਆ ਦੀ ਇਸ ਧਰਤੀ ਤੋਂ, ਜਿਹਨੂੰ ਗਦਰੀ ਬਾਬਿਆਂ ਦੀ ਧਰਤੀ ਵੀ ਕਿਹਾ ਜਾਂਦਾ, ਸਿੱਖ ਕੌਮ ਦੇ ਖਾਲਿਸਤਾਨੀ ਇਤਿਹਾਸ ਦੇ ਵਿੱਚ ਇੱਕ ਨਵਾਂ ਚੈਪਟਰ ਜਿਹੜਾ ਜੋੜਨ ਜਾ ਰਿਹਾ। ਸੋ ਅੱਜ ਜਿੱਥੇ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸ਼ਾਮ ਦੀਆਂ ਜਿਹੜੀਆਂ ਪ੍ਰੈਪਰੇਸ਼ਨਸ ਹੋ ਰਹੀਆਂ ਨੇ, ਤਿਆਰੀਆਂ ਹੋ ਰਹੀਆਂ ਨੇ ਕੱਲ੍ਹ ਦੇ ਵੱਡੇ ਈਵੈਂਟ ਦੀਆਂ, ਉਹਦੀਆਂ ਝਲਕਾਂ ਦਿਖਾਵਾਂਗੇ। ਉਹਦੇ ਨਾਲ ਹੀ ਕੁਝ ਕੌਮ ਦੇ ਜਿਹੜੇ ਮਾਨ ਲੀਡਰ ਨੇ, ਸਾਡੇ ਪੰਥ ਦੇ ਮੋਢੀ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਖਾਲਿਸਤਾਨ ਅਫੇਅਰ ਸੈਂਟਰਸ ਤੋਂ ਡਾਕਟਰ ਅਮਰਜੀਤ ਸਿੰਘ ਜੀ ਜੁੜੇ ਨੇ ਜੀ, ਉਚੇਚਾ ਤੌਰ ਤੇ ਨਿਊਯਾਰਕ ਤੋਂ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ
에ਅਰਪੋਰਟ ਤੇ ਲੈਂਡ ਹੋਏ ਨੇ ਔਰ ਲੈਂਡ ਹੋਣ ਤੋਂ ਬਾਅਦ ਸਿੱਧਾ ਇਸ ਇਵੈਂਟ ਦੇ ਉੱਤੇ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਾਂਗੇ ਜੀ। ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਡਾਕਟਰ ਸਾਹਿਬ ਕੈਲੀਫੋਰਨੀਆ ਦੇ ਵਿੱਚ ਇਸ ਇਵੈਂਟ ਦੇ ਉੱਤੇ, ਜਿੱਥੇ ਕੱਲ੍ਹ ਨੂੰ ਆਪਣੀ ਸਿੱਖ ਕੌਮ ਆ ਜਿਹੜੀ ਆਪਣੀ ਆਜ਼ਾਦੀ ਦਾ ਫੈਸਲਾ, ਜਿਹੜਾ ਕੌਮੀ ਘਰ ਦੀ ਆਜ਼ਾਦੀ ਦਾ ਫੈਸਲਾ ਉਹਨੂੰ ਕਰਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ ਆਏਗੀ। ਸੋ ਇਹਦੀ ਬਹੁਤ ਬਹੁਤ ਵਧਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੈਨੇਡਾ ਤੋਂ ਆਲ ਦਾ ਵੇ ਆਏ ਹੋ ਔਰ ਇਸ ਪ੍ਰੋਗਰਾਮ ਨੂੰ ਅੱਜ ਵੀ ਤੁਸੀਂ ਐਂਕਰ ਕਰ ਰਹੇ ਹੋ। ਕੱਲ੍ਹ ਵੀ ਇਸ ਦੀ ਜਿਹੜੀ ਹੈ ਉਹ ਟੈਲੀਕਾਸਟਿੰਗ ਦੇ ਵਿੱਚ ਤੁਸੀਂ ਐਂਕਰ ਦਾ ਰੋਲ ਅਦਾ ਕਰੋਗੇ ਜੀ। ਤੁਸੀਂ ਬਿਲਕੁਲ ਠੀਕ ਕਿਹਾ। ਜਦੋਂ ਅਸੀਂ 에ਅਰਪੋਰਟ ਤੋਂ ਉਤਰਦੇ ਹਾਂ ਸਿੱਧੇ ਹੀ ਇਹ ਸਿਵਿਕ ਸੈਂਟਰ ਆਏ ਤੇ ਸਿਕਸ ਫਾਰ ਜਸਟਿਸ ਦੀ ਟੀਮ ਵੀ, ਪਰ ਹੋਰ ਵੀ ਬਹੁਤ ਸਾਰੇ, ਕੋਈ ਸਰੀ ਤੋਂ, ਕੋਈ ਅਲਾਸਕਾ ਤੋਂ, ਆਸਟ੍ਰੇਲੀਆ, ਯੂਕੇ ਤੋਂ ਸਿੰਘਾਂ ਦੇ ਨਾਲ ਮੇਲ ਹੋਇਆ ਜੀ। ਤੇ ਹਰ ਇੱਕ ਦੇ ਵਿੱਚ ਇੱਕ ਬੜਾ ਉਤਸ਼ਾਹ ਸੀ। ਔਰ ਮੈਂ ਕਿਹਾ ਕਿ ਵੀ ਜਿਹੜੀ ਜਦੋਂ ਤੁਸੀਂ ਫਜ਼ਾ ਦੇਖਦੇ ਹੋ, ਸੈਨ ਫਰਾਂਸਿਸਕੋ ਦੁਨੀਆ ਦੇ ਨਕਸ਼ੇ ਤੇ ਬਹੁਤ ਵੱਡਾ ਸ਼ਹਿਰ ਹੈ। ਇਕੱਲਾ ਸ਼ਹਿਰ ਹੀ ਨਹੀਂ, ਦੁਨੀਆ ਦੇ ਵਿੱਚ ਮੈਂ ਮੈਂਸ਼ਨ ਕਰ ਰਿਹਾ ਸੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ 50 ਮੁਲਕਾਂ ਦੇ ਨੁਮਾਇੰਦਿਆਂ ਨੇ UN ਚਾਰਟਰ ਡਿਕਲੇਅਰ ਕੀਤਾ, ਜਿਹਨੂੰ ਅਸੀਂ ਚਾਰਟਰ ਆਫ ਹਿਊਮਨ ਰਾਈਟਸ ਕਹਿੰਦੇ ਹਾਂ, ਤੇ ਅਸੀਂ ਉਸ ਸਿਵਿਕ ਸੈਂਟਰ ਦੀ ਇਮਾਰਤ ਦੇ ਬਾਹਰ ਖੜੇ ਹਾਂ, ਜਿਸ ਸਿਵਿਕ ਸੈਂਟਰ 'ਚ ਕੱਲ੍ਹ ਵੋਟਾਂ ਪੈਣੀਆਂ ਨੇ, ਜਿੱਥੇ ਉਹ 50 ਨੁਮਾਇੰਦਿਆਂ ਦਾ ਇਕੱਠ ਹੋਇਆ ਸੀ। ਤੇ ਚਾਰਟਰ ਆਫ ਹਿਊਮਨ ਰਾਈਟਸ, ਜਿਹਦੇ 'ਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਐਜ਼ ਏ ਬੇਸਿਕ ਰਾਈਟ ਰੈਕਗਨਾਈਜ਼ ਕੀਤਾ ਗਿਆ, ਉਹ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਜਿਹੜਾ ਹੈ ਉਸ ਦੇ ਉੱਤੇ ਉਸ ਚਾਰਟਰ ਨੂੰ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਵੀ ਇੱਕ ਯੂਨੀਕ ਗੱਲ ਹੈ ਕਿ ਉਦੋਂ ਸਿਰਫ ਦੁਨੀਆ ਦੇ ਵਿੱਚ 50 ਮੁਲਕ ਸਨ ਜਿਨ੍ਹਾਂ ਨੇ ਇਸ ਚਾਰਟਰ ਨੂੰ ਇੰਪਲੀਮੈਂਟ ਕੀਤਾ। ਔਰ ਉਸ ਵੇਲੇ ਅਮਰੀਕਨ ਪ੍ਰੈਜ਼ੀਡੈਂਟ ਰੂਜ਼ਵੈਲਟ ਦੀ ਵਾਈਫ ਫਸਟ ਲੇਡੀ ਔਰ ਕੈਨੇਡਾ ਦੇ ਇੱਕ ਬੜੇ ਡਿਸਟਿੰਗੁਇਸ਼ਡ ਡਾਕਟਰ ਜਿਨ੍ਹਾਂ ਨੇ ਇਸ ਨੂੰ ਲਿਖਿਆ ਸੀ, ਔਰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਇਸ ਦੇ ਉੱਤੇ ਸਹੀ ਪਾਈ ਸੀ। ਔਰ ਉਸੇ ਹੀ ਚਾਰਟਰ ਤੋਂ 50 ਤੋਂ ਅੱਜ ਜਦੋਂ ਅਸੀਂ ਆਲਮੋਸਟ 78 ਈਅਰਸ ਦੇ ਲਗਭਗ ਬਾਅਦ 'ਚ ਗੱਲ ਕਰ ਰਹੇ ਹਾਂ, ਅੱਜ ਦੁਨੀਆ ਦੇ 193 ਮੁਲਕ ਨੇ। ਫਿਰ ਉਸੇ ਯੂਨਾਈਟਿਡ ਨੇਸ਼ਨ ਦਾ ਹੈੱਡਕੁਆਟਰ ਨਿਊਯਾਰਕ 'ਚ ਬਣਿਆ ਔਰ ਅਸੀਂ ਅਕਸਰ ਜਦੋਂ 193 ਮੁਲਕਾਂ ਦੇ ਝੰਡਿਆਂ ਨਾਲ 194 ਖਾਲਿਸਤਾਨ ਦਾ ਝੰਡਾ ਲਹਿਰਾਉਣ ਦੀ ਗੱਲ ਕਰਦੇ ਤੇ ਉਹ ਅਸੀਂ ਇਸ ਸਪਿਰਿਟ ਨੂੰ ਹੀ ਰਿਫਲੈਕਟ ਕਰ ਰਹੇ ਹੁੰਦੇ। ਸੋ ਜੋ ਫਿਜ਼ਾ ਦੇ ਵਿੱਚ ਉਤਸ਼ਾਹ ਹੈ, ਔਰ ਜਿਵੇਂ ਅਮਰੀਕਾ ਭਰ 'ਚੋਂ ਹੀ ਨਹੀਂ, ਜਿਵੇਂ ਮੈਂ ਕਿਹਾ ਵੀ ਈਵਨ UK, ਆਸਟ੍ਰੇਲੀਆ ਔਰ ਅੱਡ ਯੂਰਪ ਦੇ ਮੁਲਕਾਂ ਤੋਂ ਵੀ ਵੀਰ ਭੈਣਾਂ ਪਹੁੰਚੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਗੁਰੂ ਨੇ ਉਹ ਫਰੈਕਟੀਫਾਈ ਕੀਤਾ ਉਸ ਐਫਰਟ ਨੂੰ, ਜਿਹੜਾ ਐਫਰਟ ਅਸੀਂ ਇਹਨਾਂ 78 ਸਾਲਾਂ ਦੇ ਲਗਭਗ ਬਹੁਤ ਸਫ਼ਰ ਕੀਤਾ ਹੈ, ਪਰਸੀਕਿਊਸ਼ਨ 'ਚੋਂ ਗੁਜ਼ਰੇ, ਇੱਕ ਤੋਂ ਬਾਅਦ ਇੱਕ, ਜੂਨ 84 ਤੋਂ ਬਾਅਦ ਨਸਲਕੁਸ਼ੀ ਦਾ ਦੌਰ ਹੈ। ਔਰ ਅੱਜ ਜਦੋਂ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਕਨਸੈਪਟ ਦੀ ਗੱਲ ਕਰਦੇ ਹਾਂ, ਡਾਇਸਪੋਰਾ ਸਿੱਖਾਂ ਨੇ ਆਪਣਾ ਰਿਜ਼ੋਲਵ ਸ਼ੋਅ ਕੀਤਾ ਹੈ। ਲੰਡਨ ਤੋਂ ਇਸ ਰੈਫਰੈਂਡਮ ਦੀ ਲਗਭਗ 2 ਸਾਲ ਪਹਿਲਾਂ ਸ਼ੁਰੂਆਤ ਹੋਈ। ਇਹਨੂੰ ਖਾਲਿਸਤਾਨ ਰੈਫਰੈਂਡਮ 2020 ਕਿਹਾ ਗਿਆ ਸੀ, ਪਰ ਕੋਵਿਡ ਦੇ ਆਉਣ ਕਰਕੇ ਇਹਨੂੰ ਡਿਲੇ ਕੀਤਾ ਗਿਆ। ਔਰ ਲੰਡਨ ਤੋਂ ਬਾਅਦ ਯੂਰਪ ਦੇ ਵਿੱਚ, ਜਿਹਦੇ 'ਚ ਖਾਸ ਤੌਰ 'ਤੇ ਇਟਲੀ, ਫਰਾਂਸ, ਸਵੀਡਨ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਔਰ ਫਿਰ ਕੈਨੇਡਾ ਦੇ ਵਿੱਚ ਬੜੀ ਕਾਮਯਾਬੀ ਦੇ ਨਾਲ ਟੋਰਾਂਟੋ ਔਰ ਸਰੀ। ਔਰ ਜਿਉਂ-ਜਿਉਂ ਸਾਡੀ ਇਹ ਵਿਚਾਰ ਚਰਚਾ ਅੱਗੇ ਵਧੇਗੀ ਮੈਂ ਇਹਦੇ ਤੇ ਆਪਣਾ ਕਮੈਂਟ ਕਰਾਂਗਾ, ਪਰ ਮੈਨੂੰ ਖੁਸ਼ੀ ਹੈ ਕਿ ਅਮਰੀਕਾ ਦੀ ਇਸ ਹਿਸਟੋਰੀਕਲ ਧਰਤੀ ਦੇ ਉੱਤੇ ਹਿਸਟੋਰੀਕਲ ਸਿਵਿਕ ਸੈਂਟਰ 'ਚ ਕੱਲ੍ਹ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਸ ਦਾ ਹਿੱਸਾ ਵੀ ਹਾਂ। ਔਰ TV 84 ਜਿਹੜਾ ਲਗਭਗ 12 ਸਾਲ ਪਹਿਲਾਂ ਹੋਂਦ ਦੇ ਵਿੱਚ ਆਇਆ, ਸਾਡੇ ਟੇਬਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਹੁੰਦਾ। ਔਰ ਸਾਡੀ ਨੀਤੀ ਵੀ ਪਹਿਲੇ ਦਿਨ ਤੋਂ ਇਹ ਸੀ ਕਿ ਦੁਨੀਆ 'ਚ ਜਿੱਥੇ ਵੀ ਕੋਈ ਦੋ ਮੁਲਕ ਉਹਨਾਂ ਦੇ ਨੁਮਾਇੰਦੇ ਆਪਸ 'ਚ ਦਸਤਖਤ ਕਰਦੇ ਨੇ, ਦੋ ਬੰਦੇ ਮਿਲਦੇ ਨੇ, ਵਿਛੜਦੇ ਨੇ, ਕੋਈ ਸਮਝੌਤਾ ਹੁੰਦਾ, ਕੋਈ ਟੁੱਟਦਾ, ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਔਰ ਉਸ ਦੇ ਵਿੱਚ ਸਿੱਖ ਸਪਿਨ ਕੀ ਹੈ, ਇਹੀ ਸਾਡਾ ਮੋਟਿਵ ਹੈ। ਔਰ ਅੱਜ TV 84 ਦੀ ਸਾਡੀ ਸਾਰੀ ਟੀਮ ਵੀ ਜਿਹੜੀ ਹੈ ਇਸ ਇਤਿਹਾਸਕ ਮੂਮੈਂਟ ਨੂੰ ਕੈਮਰਿਆਂ 'ਚ ਵੀ ਬੰਦ ਕਰੇਗੀ ਔਰ ਅਸੀਂ ਆਪਣੀ ਗਲੋਬਲ ਆਡੀਅנס ਜਿਹੜੀ TV 84 ਦੀ ਹੈ ਇਹਨਾਂ ਸਾਰੇ ਵਰਿਆਂ 'ਚ, ਉਹਨਾਂ ਤੱਕ ਵੀ ਇਸ ਸੁਨੇਹੇ ਨੂੰ ਪਹੁੰਚਾਵਾਂਗੇ ਜੀ। ਔਰ ਡਾਕਟਰ ਸਾਹਿਬ ਇੱਥੇ ਪੁੱਛਣਾ ਜਿਹੜਾ ਵਾਜਿਬ ਹੋਏਗਾ ਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਲੰਮੇ ਅਰਸੇ ਤੋਂ ਜਿਵੇਂ ਭਾਰਤ ਦੀਆਂ ਏਜੰਸੀਆਂ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਲਈ ਨਵੇਂ ਜਿਹੜੇ ਅਲਫਾਜ਼ ਘੜੇ ਜਾਂਦੇ ਨੇ, ਨਵੇਂ ਈਵੈਂਟ ਘੜੇ ਜਾਂਦੇ ਨੇ, ਨਵੀਆਂ ਘਟਨਾਵਾਂ ਹੁੰਦੀਆਂ ਨੇ। ਤਮਾਮ ਇਸ ਝੂਠ ਦੇ ਪ੍ਰੋਪੋਗੰਡੇ ਤੋਂ ਬਾਅਦ ਵੀ ਅੱਜ
ਕੈਲੀਫੋਰਨੀਆ ਦੇ ਦਿਲ ਸੈਨ ਫ੍ਰਾਂਸਿਸਕੋ ਦੇ ਇਸ ਸਿਵਿਕ ਸੈਂਟਰ ਦੇ ਵਿੱਚ ਅਸੀਂ ਖੜੇ ਹਾਂ ਆਪਣੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ। ਸੋ ਇਹ ਮੂੰਹ ਦੀ ਖਾਣੀ ਪਈ ਆ ਭਾਰਤੀ ਏਜੰਸੀਆਂ ਨੂੰ, ਭਾਵੇਂ ਉਹਨਾਂ ਨੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਵੀ ਕਤਲ ਕਰਾਉਣ ਦੀ ਜਿਹੜੀ ਸਾਜ਼ਿਸ਼ ਆ, ਇੱਥੋਂ ਤੱਕ ਉਹ ਡਿੱਗ ਗਏ। ਇੰਨੀ ਕੁ ਬੌਖਲਾਹਟ ਜਿਹੜੀ ਆ ਉਧਰੋਂ ਨਜ਼ਰ ਆਈ ਆ। ਸੋ ਇਸ ਸ਼ਾਮ ਨੂੰ ਜੇ ਅਸੀਂ ਇਸ ਸਾਰੇ ਸਮੇਂ ਨੂੰ ਅੱਜ ਗੱਲ ਕਰਨੀ ਹੋਵੇ ਕਿ ਕਿੱਥੇ ਅਸੀਂ ਪਹੁੰਚੇ ਹਾਂ, ਇਸ ਸਾਰੇ ਪ੍ਰੋਪੋਗੰਡੇ ਦੇ ਬਾਵਜੂਦ ਵੀ ਅੱਜ ਇਸ ਸਿਸਟਮ ਦੇ ਵਿੱਚ ਜਿੰਨੀ ਕੁ ਹਾਂ ਪੱਖੀ ਸਾਨੂੰ ਜਿਹੜੀ ਆ ਉਹ ਨਜ਼ਰ ਆਈ ਹੈ ਗੱਲਬਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵੈਸੇ ਮੈਨੂੰ ਕਦੇ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਹੋਈ, ਕਿਉਂਕਿ ਇੱਕ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਨੂੰ ਪਤਾ ਹੈ, ਔਰ ਅਮਰੀਕਾ 'ਚ ਵੀ ਇਹ ਐਕਸਪ੍ਰੈਸ਼ਨ ਹੈ ਕਿ ਵਨ ਮੈਨਸ ਫਰੀडम ਵਾਈਟਰ ਇਜ਼ ਅਦਰ ਮੈਨਸ ਟੈਰਰਿਸਟ। ਔਰ ਜਿਸ ਅਮਰੀਕਾ ਨੂੰ ਅੱਜ ਅਸੀਂ ਸੁਪਰ ਪਾਵਰ ਕਹਿੰਦੇ ਹਾਂ, ਔਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਅਮਰੀਕਾ ਨੇ 1 ਮਿਲੀਅਨ ਦੇ ਲਗਭਗ ਸਿੱਖਾਂ ਨੂੰ ਪਿਛਲੀ 1 ਸਦੀ ਤੋਂ ਵੀ ਜ਼ਿਆਦਾ ਸਮੇਂ ਤੋਂ ਆਪਣਾ ਹਿੱਸਾ ਬਣਾਇਆ। ਜਦੋਂ ਜਾਰਜ ਵਾਸ਼ਿੰਗਟਨ, ਥਾਮਸ ਜੈਫਰਸਨ, ਗੈਰੀ ਐਡਮਜ਼, ਜਦੋਂ ਇਹਨਾਂ ਨੇ 4 ਜੁਲਾਈ 1776 ਨੂੰ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ 13 ਕਾਲੋਨੀਜ਼ ਨੇ, ਤੇ ਜਾਰਜ ਵਾਸ਼ਿੰਗਟਨ ਔਰ ਇਹ ਸਾਰੇ ਨਾਂ ਜਿਹੜੇ ਮੈਂ ਲਏ ਨੇ, ਇਹਨਾਂ ਨੂੰ ਬ੍ਰਿਟਿਸ਼ ਨੇ ਦਹਿਸ਼ਤਗਰਦ ਐਲਾਨਿਆ ਸੀ, ਟੈਰਰਿਸਟ ਹੀ ਸੀ। ਜਿਹੜਾ ਜਾਰਜ ਵਾਸ਼ਿੰਗਟਨ ਫਰੀडम ਦਾ ਝੰਡਾ ਚੁੱਕਣ ਵਾਲਾ ਹੈ, 2 ਟਰਮ ਅਮਰੀਕਾ ਦਾ ਫਸਟ ਪ੍ਰੈਜ਼ੀਡੈਂਟ ਹੈ, ਜਿਹਦੇ ਥੱਲੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਾਰਜ ਵਾਸ਼ਿੰਗਟਨ ਇੱਕ ਆਈਕੋਨਿਕ ਫਿਗਰ ਹੈ। ਉਹ ਬ੍ਰਿਟਿਸ਼ ਫਾਈਲਸ ਦੇ ਵਿੱਚ ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਦਹਿਸ਼ਤਗਰਦ ਸੀ। ਜੇ ਅਸੀਂ ਆਪਣਾ 18ਵੀਂ ਸਦੀ ਦਾ ਇਤਿਹਾਸ ਦੇਖੀਏ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਉਹ 100 ਸਾਲ ਦਾ ਟਾਈਮ ਬਣਦਾ, ਤੇ ਸਾਨੂੰ ਤੁਸੀਂ ਉਹਨਾਂ ਦਾ ਦੇਖੋਗੇ ਤੇ ਲੁਟੇਰਾ ਬੰਦਾ ਸਿੰਘ ਬਹਾਦਰ ਦੇ ਲਈ ਔਰ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦਾ ਮਤਲਬ ਹੀ ਇਹ ਸੀ ਕਿ ਬਾਗੀ ਨਹੀਂ, ਔਰ ਰਿਬੈਲਸ ਜਿਹੜੇ ਨੇ ਉਹ ਉਹਨਾਂ ਦੇ ਲਈ ਜਿਹੜੇ ਜਿਨ੍ਹਾਂ ਨੂੰ ਉਹ ਚੈਲੰਜ ਕਰ ਰਹੇ ਹੁੰਦੇ ਆ, ਉਹਨਾਂ ਨੇ ਅੱਡ-ਅੱਡ ਲਫ਼ਜ਼ ਘੜੇ ਹੁੰਦੇ ਨੇ ਬ੍ਰਿਟਿਸ਼ ਪੀਰੀਅਡ 'ਚ ਵੀ, ਜਿਨ੍ਹਾਂ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਦੇ ਹਾਂ। ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਔਰ ਉਹ ਸਾਰੇ ਜਿਹੜੇ ਸਾਡੇ ਵੱਡੇ ਨਾਂ ਨੇ, ਉਹਨਾਂ ਨੂੰ ਤੁਸੀਂ ਦੇਖੋ, ਉਹ ਵੀ ਉਹਨਾਂ ਦੇ ਟੈਰਰਿਸਟ ਸੀ। ਸੋ ਸਾਡੇ ਲਈ ਤਾਂ ਇਹਨਾਂ ਨੇ ਨਵੇਂ ਲਫ਼ਜ਼ ਜਿਹੜੇ ਇਹਨਾਂ ਦੇ ਜਾਰਗਨ ਦੇ ਵਿੱਚ ਆਏ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਇਹ 1970ਵਿਆਂ ਦੇ ਅਖੀਰ ਦੇ ਵਿੱਚ ਨਵੀਂ ਟਰਮੀਨੋਲੋਜੀ ਕ੍ਰੀਏਟ ਕੀਤੀ ਗਈ। ਔਰ ਜਿਹੜਾ ਇੰਡੀਅਨ ਸਟੇਟ ਦੇ ਨਾਲ ਪਿਛਲੇ 39 ਸਾਲ ਤੋਂ, ਜੂਨ 84 ਤੋਂ ਬਾਅਦ ਸਾਡੀ ਸਿੱਧੀ ਲੜਾਈ ਹੈ, ਉਹ ਇਸ ਨੀਚ ਲੈਵਲ ਤੱਕ ਪਹੁੰਚ ਗਏ ਨੇ। ਵਿਦਨ ਕੰਟਰੀ ਤਾਂ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਬਣਾ ਕੇ ਸਾਡੀ ਇੱਕ ਪੀੜ੍ਹੀ ਮਾਰ ਮੁਕਾਈ। ਲੇਕਿਨ ਜਿਹੜੇ ਸਿੱਖ ਆਪਣੀ ਫਰੀडम ਆਫ ਐਕਸਪ੍ਰੈਸ਼ਨ ਦੇ ਰਾਈਟ ਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਇਸਤੇਮਾਲ ਕਰ ਰਹੇ ਸੀ, ਉਹਨਾਂ ਦੇ ਉੱਤੇ ਜਿਵੇਂ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਇਸ ਦਾ ਆਗਾਜ਼ ਕੀਤਾ। ਪਾਕਿਸਤਾਨ ਦੇ ਵਿੱਚ ਤਾਂ ਲਗਾਤਾਰਤਾ ਨਾਲ ਕਿਲਿੰਗਸ ਉਹ ਕਰ ਰਹੇ ਸੀ। ਭਾਈ ਪਰਮਜੀਤ ਸਿੰਘ ਪੰਜਵੜ ਦਾ ਮਈ ਦੇ ਮਹੀਨੇ 'ਚ ਮਰਡਰ ਕੀਤਾ ਜਾਂਦਾ ਹੈ, ਔਰ ਕਿਵੇਂ ਭਾਈ ਅਵਤਾਰ ਸਿੰਘ ਖੰਡਾ 15 ਜੂਨ ਨੂੰ ਯੂਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਕੈਮੀਕਲ ਵੈਪਨ ਨਾਲ ਹੀ ਮਾਰਿਆ ਜਾਂਦਾ ਹੈ, ਔਰ 18 ਜੂਨ ਨੂੰ ਫਿਰ ਭਾਈ ਹਰਦੀਪ ਸਿੰਘ ਨਿੱਜਰ ਜਿਹੜੇ ਪ੍ਰੈਜ਼ੀਡੈਂਟ ਸਨ ਗੁਰਦੁਆਰਾ ਸਾਹਿਬ ਦੇ ਔਰ ਰੈਫਰੈਂਡਮ ਮੂਵਮੈਂਟ ਕੈਨੇਡਾ ਦੇ ਕੋਆਰਡੀਨੇਟਰ ਸੀ, ਉਹਨਾਂ ਦਾ ਜਿਵੇਂ ਕੋਲਡ ਬਲੱਡਡ ਮਰਡਰ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਕੀਤਾ ਜਾਂਦਾ ਹੈ। ਔਰ ਜਦੋਂ 29 ਨਵੰਬਰ ਨੂੰ ਨਿਊਯਾਰਕ ਦੇ ਕੋਰਟ 'ਚ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ US ਜਸਟਿਸ ਡਿਪਾਰਟਮੈਂਟ ਵੱਲੋਂ, ਤੇ ਤੱਥ ਸਾਹਮਣੇ ਆਉਂਦਾ ਕਿ ਕਿਵੇਂ ਗੁਰਪਤਵੰਤ ਸਿੰਘ ਮਰਡਰ ਪਲਾਟ, ਕਿਵੇਂ ਕੋ ਕੰਸਪੀਰੇਟਰ 1 ਇੰਡੀਅਨ ਏਜੰਸੀਆਂ ਦਾ ਕੋਈ ਹੈੱਡ ਉਹ ਕੋਆਰਡੀਨੇਟ ਕਰ ਰਿਹਾ ਨਿਖਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਬਹਿ ਕੇ, ਔਰ US ਦੇ ਵਿੱਚ ਕਿਉਂਕਿ ਇਹਨਾਂ ਦਾ ਅੰਡਰ ਕਵਰ ਦੇ ਨਾਲ ਹੀ ਉਹ ਗੱਲ ਕਰ ਰਿਹਾ ਸੀ। ਔਰ ਉਹ ਟ੍ਰਾਇਲ ਦੇ ਵਿੱਚ ਜਦੋਂ ਜਾਏਗਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਿਰਫ ਗੱਲ ਇੱਥੋਂ ਤੱਕ ਮਹਿਦੂਦ ਨਹੀਂ ਕਿ ਉਹਨਾਂ ਨੇ ਸਮੁੱਚੀ ਸਿੱਖ ਕੌਮ ਨੂੰ ਦਹਿਸ਼ਤਗਰਦ ਦਾ ਲੇਬਲ ਲਾ ਕੇ ਇੰਟਰਨੈਸ਼ਨਲੀ ਸਾਡੀ ਇਮੇਜ ਅਸੈਸੀਨੇਸ਼ਨ ਕੀਤੀ। ਏਅਰ ਕੈਨੇਡਾ ਜਿਹੜਾ ਕਨਿਸ਼ਕਾ ਦਾ ਜਿਹੜਾ ਜਹਾਜ਼ ਏਅਰ ਇੰਡੀਆ ਦਾ ਕੈਨੇਡਾ ਦੇ ਵਿੱਚ 1985 ਦੇ ਵਿੱਚ, ਉਹ ਵੀ ਇਹਨਾਂ ਦੀ ਕਰਤੂਤ ਸੀ। ਔਰ ਜਿਵੇਂ 2 ਦਿਨ ਪਹਿਲਾਂ ਹੀ ਜਿਹੜੀ ਬੀਬੀ ਜੂਡੀ ਥਾਮਸ ਜਿਹੜੀ ਆਪਣੇ ਲਗਭਗ 35 ਸਾਲ ਬਾਅਦ ਰਿਟਾਇਰ ਹੋ ਰਹੀ ਹੈ, ਉਹਨੇ ਬਿਫੋਰ ਰਿਟਾਇਰਮੈਂਟ ਜਿਹੜਾ ਇੰਟਰਵਿਊ ਦਿੱਤਾ ਹੈ, ਉਸ ਤੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਇੰਡੀਅਨ ਗਵਰਨਮੈਂਟ ਜਿਹੜੀ ਡਿਨਾਇਲ ਮੋਡ ਸੀ ਕੈਨੇਡਾ 'ਚ, ਹੁਣ ਉਹ ਮੰਨਣ ਦੇ ਉੱਤੇ ਆਈ ਹੈ। ਔਰ ਇਸੇ ਤਰ੍ਹਾਂ ਜਿਹੜਾ ਇਨਕੁਆਇਰੀ ਕਮਿਸ਼ਨ ਕੈਨੇਡਾ ਨੇ ਬਣਾਇਆ ਕਿ 2019 ਔਰ 2021 ਦੀਆਂ ਇਲੈਕਸ਼ਨਾਂ 'ਚ, ਫੈਡਰਲ ਇਲੈਕਸ਼ਨ 'ਚ ਕੈਨੇਡਾ 'ਚ ਇੰਡੀਆ ਨੇ ਕੀ ਇੰਟਰਫੀਅਰੈਂਸ ਕੀਤੀ ਹੈ, ਉਸ ਦੀ ਹੀਅਰਿੰਗ ਵੀ ਮੰਡੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਅਸੀਂ ਦੇਖਦੇ ਹਾਂ ਵੀ ਇੰਡੀਆ ਆਲ ਡਰਟ
ਚਾਰ ਚੁਫੇਰੇ ਇਹਨਾਂ ਨੇ ਦੁਨੀਆ ਭਰ ਦੇ ਵਿੱਚ ਇਸ ਕਿਸਮ ਦਾ ਮਾਹੌਲ ਸਿਰਜਿਆ। ਸੋ ਮੈਂ ਸਮਝਦਾ ਹਾਂ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਲਾਡਲਾ ਪੰਥ, ਜਿਨੇ ਇਹਨਾਂ 4 ਸਦੀਆਂ ਦੇ ਵਿੱਚ 3 ਪਾਵਰਫੁਲ ਰਿਜੀਮਸ ਨੂੰ ਚਲਦਾ ਕੀਤਾ, ਉਹਨਾਂ ਦੀ ਜੜ ਵੱਢੀ, ਜੜ ਪੁੱਟੀ, ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਕਲੋਨੀਅਲਸ। ਅੱਜ ਸਾਡੀ ਇਹ ਸਟਰਗਲ ਉਸ ਮੁਕਾਮ ਦੇ ਉੱਤੇ ਆ ਕੇ ਖੜੀ ਹੈ ਕਿ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਆਲਮੋਸਟ ਹਕੀਕਤ ਹੈ। ਔਰ ਕੱਲ ਇੱਥੇ ਹੋਣ ਜਾ ਰਿਹਾ ਰੈਫਰੈਂਡਮ, ਜਿਹੜਾ ਵਿਲ ਆਫ ਦਾ ਅਮਰੀਕਨ ਪੀਪਲ ਸ਼ੋ ਕਰੇਗਾ, ਖਾਲਸੇ ਦਾ ਰਿਜ਼ੋਲਵ ਅਮਰੀਕਨ ਸਿੱਖਾਂ ਦਾ, ਉੱਥੇ ਭਾਰਤੀ ਸਿਸਟਮ ਜਿਹੜਾ ਬੇਨਕਾਬ ਹੋ ਚੁੱਕਾ ਹੈ ਐਜ਼ ਏ ਰੋਗ ਸਟੇਟ। ਇਹਨਾਂ ਦਾ ਇਮੇਜ ਜੋ ਦੁਨੀਆ ਭਰ ਦਾ ਮੀਡੀਆ, ਫਾਈਨੈਂਸ਼ੀਅਲ ਟਾਈਮਜ਼, ਵਾਸ਼ਿੰਗਟਨ ਪੋਸਟ, ਗਾਰਡੀਅਨ, ਨਿਊਯਾਰਕ ਟਾਈਮਜ਼ ਔਰ CNN ਤੱਕ ਜਿਹੜਾ ਉਹਨਾਂ ਨੇ ਇਹਨੂੰ ਐਕਸਪੋਜ਼ ਕੀਤਾ, ਉੱਥੇ ਦੁਨੀਆ 'ਚ ਸਿੱਖ ਡਾਇਸਪੋਰਾ ਕਿਵੇਂ ਆਪਣੀ ਪੰਜਾਬ ਦੀ ਧਰਤੀ ਨੂੰ ਲਿਬਰੇਟ ਕਰਵਾਉਣਾ ਚਾਹੁੰਦਾ ਹੈ। UN ਚਾਰਟਰ ਦੇ ਉਸ ਕਲੌਜ਼ ਦੇ ਥੱਲੇ ਹੀ, ਜਿਹੜਾ ਕਲੌਜ਼ ਜਿਵੇਂ ਮੈਂ ਕਿਹਾ ਕਿ 50 ਮੁਲਕਾਂ ਦੇ ਨੁਮਾਇੰਦਿਆਂ ਨੇ 10 ਦਸੰਬਰ 1948 ਨੂੰ ਇਸ ਸਿਵਿਕ ਸੈਂਟਰ ਦੇ ਵਿੱਚ ਹੀ ਸਾਈਨ ਕਰਕੇ ਇਹ ਰਾਈਟ ਦਿੱਤਾ ਸੀ ਕਿ ਹਰ ਇੱਕ ਨੂੰ ਹੱਕ ਹੈ। ਇਹ ਜਿਹੜਾ ਸਾਡਾ ਵੋਟ ਦਾ ਜਿਹੜਾ ਨਾਨ ਬਾਈਂਡਿੰਗ ਰੈਫਰੈਂਡਮ ਹੈ, ਇਹ ਐਕਚੁਅਲੀ ਐਕਸਰਸਾਈਜ਼ ਹੀ ਹੈ ਸਾਡੇ ਉਸ ਰਾਈਟ ਦੀ, ਜਿਹੜਾ ਰਾਈਟ ਸਾਨੂੰ UN ਚਾਰਟਰ। ਮੈਂ ਬਿਲਕੁਲ ਅਗਲਾ ਸਵਾਲ ਡਾਕਟਰ ਸਾਹਿਬ ਇਹੀ ਪੁੱਛਣਾ ਚਾਹੁੰਦਾ ਸੀ ਕਿ ਸਿੱਖਾਂ ਦੀ ਕੁੱਲ ਆਬਾਦੀ ਆ ਜਿਹੜੀ 2% ਵੀ ਨਹੀਂ ਬਣਦੀ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਓਕੂਪਾਈ ਕੀਤਾ ਹੋਇਆ, ਉਸ 2% ਆਬਾਦੀ ਦਾ 20% ਹਿੱਸਾ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਵਸਦਾ ਐਜ਼ ਏ ਡਾਇਸਪੋਰਾ। ਉਸ 20% ਲੋਕਾਂ ਵੱਲੋਂ ਜਿਹੜਾ ਇੱਕ ਨਾਨ ਬਾਈਂਡਿੰਗ ਰੈਫਰੈਂਡਮ ਕਰਵਾਇਆ ਜਾ ਰਿਹਾ, ਉਹਦੇ ਚੱਲਦਿਆਂ ਇੰਨੀ ਵੱਡੀ ਜਿਹੜੀ ਬੁਖਲਾਹਟ ਹੈ, ਇਹਦੇ ਤੁਸੀਂ ਕੀ ਕਾਰਨ ਸਮਝਦੇ ਹੋ? ਕੀ ਉਹਨਾਂ ਨੂੰ ਇਹ ਸੱਚਮੁੱਚ ਪ੍ਰਤੀਤ ਹੋਣ ਲੱਗ ਗਿਆ ਕਿ ਸਿੱਖ ਜਿਹੜੇ ਨੇ, ਜਿਹੜਾ ਹਜੇ ਤੱਕ ਸਾਨੂੰ ਪ੍ਰਤੀਤ ਹੁੰਦਾ ਸੀ ਕਿ ਅਸੀਂ ਆਜ਼ਾਦੀ ਦੇ ਬਹੁਤ ਨੇੜੇ ਆ, ਕਿ ਇਹਨਾਂ ਦੀ ਜਿਹੜੀ ਦੁਸ਼ਮਣ ਦੀ ਬੁਖਲਾਹਟ ਹੈ ਉਹ ਇਸ ਗੱਲ ਦੀ ਹਾਮੀ ਭਰਦੀ ਹੈ? ਦੇਖੋ, ਕਈ ਵਾਰ ਇਹ ਹੁੰਦਾ ਹੈ ਕਿ ਗੁਰਬਾਣੀ ਦੇ ਵਿੱਚ ਵੀ ਹਿਰਨ ਬਾਰੇ ਇਹ ਆਂਦਾ ਹੈ ਕਿ ਵੀ ਕਸਤੂਰੀ ਉਹਦੀ ਨਾਭੀ 'ਚ ਹੁੰਦੀ ਹੈ, ਪਰ ਉਹ ਧੜੰਗੇ ਮਾਰਦਾ ਫਿਰਦਾ ਹੈ, ਉਹਨੂੰ ਲੱਗਦਾ ਹੈ ਵੀ ਪਤਾ ਨਹੀਂ ਕਿੱਥੋਂ ਆ ਰਹੀ ਹੈ ਫ੍ਰੈਗਰੈਂਸ। ਇਸੇ ਤਰ੍ਹਾਂ ਬਹੁਤ ਵਾਰ ਦੁਸ਼ਮਣ ਨੂੰ, ਜੇ ਇੰਡੀਅਨ ਸਿਸਟਮ ਦੀ ਗੱਲ ਕਰੀਏ, ਉਹਨਾਂ ਨੂੰ ਸਿੱਖ ਕੌਮ ਦੇ ਪੋਟੈਂਸ਼ੀਅਲ ਦਾ ਪਤਾ ਹੈ, ਸਿੱਖ ਕੌਮ ਦੀ ਤਾਕਤ ਦਾ ਪਤਾ ਹੈ, ਉਹ ਇਤਿਹਾਸ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਮਝਿਆ ਹੋਇਆ। ਹਾਲਾਂਕਿ ਸਾਡਾ ਇੱਕ ਤਬਕਾ ਹੀ ਜਿਹੜਾ ਇਹ ਸੀ ਜੀ ਅਸੀਂ 2% ਹੈ, ਅਸੀਂ ਕਿਵੇਂ ਇੰਨੀ ਵੱਡੀ ਹਕੂਮਤ ਦੇ ਨਾਲ, ਉਹਨਾਂ ਦੇ ਕੋਲ ਇੰਨੀ ਵੱਡੀ ਪਾਵਰ, ਨਿਊਕਲੀਅਰ ਪਾਵਰ, ਵਰਲਡ ਪਾਵਰ ਤੇ ਫਲਾਣਾ ਢਿਮਕਾ। ਹੁਣ ਅਸੀਂ ਜੇ ਈਵਨ ਕਿਸਾਨ ਮੂਵਮੈਂਟ ਦੀ ਗੱਲ ਕਰੀਏ, ਇਹੀ ਆਰਗੂਮੈਂਟ ਉਦੋਂ ਵੀ ਇਸਤੇਮਾਲ ਹੁੰਦਾ ਸੀ ਕਿ ਜੀ ਦੇਖੋ ਭਾਰਤੀ ਬਾਕੀ ਸਟੇਟਾਂ 'ਚ ਵੀ ਕਿਸਾਨ ਨੇ, ਆ ਹਰਿਆਣੇ ਦੀ ਥੋੜੀ ਜਾਟ ਬੈਲਟ ਜਾਂ ਵੈਸਟਰਨ ਯੂਪੀ ਨੂੰ ਛੱਡ ਕੇ ਕਿਸਾਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਉਹਨਾਂ 3 ਖੇਤੀ ਕਾਨੂੰਨਾਂ ਤੇ। ਇਹ 2% ਜਿਹੜੇ ਨੇ 98% ਨੂੰ ਦੱਸਣਗੇ ਵੀ ਲਾਅ ਕਿਵੇਂ ਬਣਾਉਣੇ ਨੇ। ਲੇਕਿਨ ਜ਼ਮਾਨੇ ਨੇ ਦੇਖਿਆ ਕਿ ਉਹੀ ਮੋਦੀ ਜਿਹਦੇ ਬਾਰੇ ਸੀ ਕਿ ਜੀ ਇਹ ਮੋਦੀ ਹੈ ਤਾਂ ਮੁਮਕਿਨ ਹੈ, ਝੁਕਣੇ ਵਾਲਾ ਨਹੀਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹ ਸਿੱਖ ਕੌਮ ਤੋਂ ਮਾਫੀ ਵੀ ਮੰਗਦਾ ਔਰ 3 ਖੇਤੀ ਕਾਨੂੰਨ ਵੀ ਵਾਪਸ ਲੈਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਖੌਫਜ਼ਦਾ ਕਿਉਂ ਹੈ ਇੰਡੀਅਨ ਸਿਸਟਮ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਜਦੋਂ ਇਹਨਾਂ ਦੇ ਵਡੇਰੇ ਜਿਹੜੇ ਨੇ ਉਹ ਈਸ਼ਵਰੋ ਕਹਿ ਕੇ ਆਪਣੀਆਂ ਧੀਆਂ ਔਰ ਆਪਣੀਆਂ ਬੱਚੀਆਂ ਦੇ ਔਰ ਭੈਣਾਂ ਦੇ ਡੋਲੇ ਦਿੱਲੀ ਸਾਮਰਾਜ ਨੂੰ ਦੇ ਰਹੇ ਸੀ, ਜਿਹਨੂੰ ਅੱਜ ਬੜਾ ਰਾਜਪੂਤ ਪ੍ਰਾਈਡ ਤੇ ਰਾਜਪੂਤਾਨਾ ਪ੍ਰਾਈਡ ਬਣਾ ਰਹੇ ਨੇ, ਤੇ ਉਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਭੂਰਿਆਂ ਦੀ ਬੁੱਕਲ ਮਾਰਨ ਵਾਲਿਆਂ ਨੇ ਇਤਿਹਾਸ ਦਾ ਰੁਖ ਬਦਲਿਆ ਹੋਇਆ। ਤੇ ਜੇ 47 ਤੋਂ ਬਾਅਦ ਦੇ ਦੌਰ 'ਚ ਵੀ ਦੇਖੀ, ਐਮਰਜੈਂਸੀ 21 ਮਹੀਨੇ ਚੱਲੀ ਐਮਰਜੈਂਸੀ, ਜਿਹਦੇ 'ਚ ਨਾ ਕੋਈ ਉਹਨਾਂ ਦਾ RSS ਦਾ ਲੱਭਾ, ਗੋਲਵਲਕਰ ਔਰ ਉਹਦੀ ਔਲਾਦ ਦੇ ਦੂਜੇ ਮਾਫੀਆਂ ਮੰਗ ਕੇ ਬਾਹਰ ਨਿਕਲ ਰਹੇ ਸੀ। ਔਰ ਉਦੋਂ ਸਿੱਖਾਂ ਨੇ, ਅਕਾਲੀਆਂ ਨੇ, ਹਾਲਾਂਕਿ ਅੱਜ ਭਾਵੇਂ ਗੰਦਲਾ ਕਰ ਦਿੱਤਾ ਹੈ ਬਾਦਲਾਂ ਔਰ ਦੂਜਿਆਂ ਨੇ, ਲੇਕਿਨ ਉਸ ਪੀਰੀਅਡ ਦੇ ਵਿੱਚ ਵੀ 21 ਮਹੀਨੇ ਐਮਰਜੈਂਸੀ ਦੇ ਖਿਲਾਫ ਅਕਾਲ ਤਖਤ ਤੋਂ ਅਰਦਾਸ ਕਰਕੇ ਮੋਰਚਾ ਲੱਗਾ। 42,000 ਤੋਂ ਜ਼ਿਆਦਾ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਔਰ ਇਹੀ ਇੱਕ ਵੱਡਾ ਕਾਰਨ ਬਣਿਆ। ਜੇ ਜੂਨ 84 ਚ ਟੋਟਲ ਵਾਰ ਸਾਡੇ ਤੇ ਭਰਪਾ ਕੀਤੀ ਜਾਂਦੀ ਹੈ, ਇੰਦਰਾ ਗਾਂਧੀ ਜਦੋਂ ਵਾਪਸ ਪਾਵਰ 'ਚ ਆਈ 1980 ਦੇ ਵਿੱਚ, ਔਰ ਉਹਨੇ ਕਿਉਂਕਿ ਇੰਡੀਅਨ ਏਜੰਸੀ ਰਾਹ, KGB ਦੇ ਨਾਲ, ਮੋਸਾਦ ਦੇ ਨਾਲ, ਔਰ ਹੁਣ ਤਾਂ ਸਾਹਮਣੇ ਹੈ ਕਿ MI5 ਦੇ ਨਾਲ, MI6 ਬ੍ਰਿਟਿਸ਼ ਇੰਟੈਲੀਜੈਂਸ ਨਾਲ ਸਾਰੇ ਹੀ ਰਲੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਕਿ ਜੇ ਇੱਥੇ ਸਕੂਨ ਦੇ ਨਾਲ ਅਥੋਰੀਟੇਰੀਅਨ ਹਕੂਮਤ ਕਰਨੀ ਹੈ ਤੇ ਸਿੱਖਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਸੋ ਉਹਨਾਂ ਨੇ ਵੀ ਜੋ ਕੁਝ ਕੀਤਾ ਉਹ ਇਹ ਸਮਝਦਿਆਂ ਹੋਇਆ
ਕਿ ਸਿੱਖਾਂ ਦੇ ਵਿੱਚ ਕਿੰਨਾ ਵੱਡਾ ਪੋਟੈਂਸ਼ੀਅਲ ਹੈ। ਔਰ ਹੁਣ ਵੀ ਜਦੋਂ ਅੱਜ ਡਾਇਸਪੋਰਾ 'ਚ ਸਿੱਖ ਖੜੇ ਹੋਏ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਜੇ, ਔਰ ਇੱਕ ਗੱਲ ਜਿਹਨੂੰ ਕਿਉਂਕਿ ਬਹੁਤ ਵਾਰੀ ਅਸੀਂ ਡਿਊ ਕ੍ਰੈਡਿਟ ਨਹੀਂ ਦਿੰਦੇ, ਜੇ ਕਸ਼ਮੀਰ ਦੇ ਵਿੱਚ ਹਥਿਆਰਬੰਦ ਮੂਵਮੈਂਟ ਸ਼ੁਰੂ ਹੋਈ ਤਾਂ 1989 ਦੇ ਵਿੱਚ ਹੋਈ ਸੀ, ਕਿਉਂਕਿ ਸਿੱਖਾਂ ਨੇ ਜਦੋਂ ਡਿਫਾਈਂਸ ਦਿੱਤੀ, ਚੈਲੰਜ ਕੀਤਾ, ਕਸ਼ਮੀਰੀ ਵੀ ਖੜੇ ਹੋਏ। ਭਾਵੇਂ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਮਾਇਆਵਤੀ ਨੇ ਰੋਲ ਦਿੱਤਾ ਹੋਰ ਪਾਸੇ, ਪਰ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ ਦੇ ਥੱਲੇ ਜੇ ਕਾਂਸ਼ੀ ਰਾਮ ਨੇ ਬੈਲਟ ਰਾਹੀਂ ਚੈਲੰਜ ਕਰਨ ਬਹੁਜਨ ਦਾ ਕਨਸੈਪਟ ਦਿੱਤਾ ਹੈ, ਇਹ ਵੀ ਉਸ ਚੈਲੰਜ ਤੋਂ ਬਾਅਦ ਦਿੱਤਾ ਹੈ। ਨਾਰਥ ਈਸਟ ਦੀਆਂ ਮੂਵਮੈਂਟਸ, ਉਹਨਾਂ ਦੇ ਵਿੱਚ ਵੀ ਨਵੀਂ ਜਾਨ ਪਈ। ਸੋ ਇਹ ਸਮਝਦੇ ਨੇ ਕਿ ਭਾਈ ਸਿੱਖਾਂ ਦੀ ਬਦੌਲਤ ਬਾਕੀ ਵੀ ਦਬੀਆਂ ਕੁਚਲੀਆਂ ਜਿਹੜੀਆਂ ਕੌਮੀਅਤਾਂ ਨੇ ਉਹ ਖਲੋਣਗੀਆਂ। ਇਹ ਇੱਕ ਵੱਡਾ ਕਾਰਨ ਜੀ। ਸੋ ਅਖੀਰ ਦੇ ਵਿੱਚ ਮੈਂ ਚਾਹਾਂਗਾ ਡਾਕਟਰ ਸਾਹਿਬ ਕਿ ਜਿਹੜੀ ਸਾਡੀ ਕੈਲੀਫੋਰਨੀਆ ਦੀ ਆਲੇ ਦੁਆਲੇ ਦੀ ਬੇ ਏਰੀਏ ਦੀ ਜਾਂ ਐਲਏ ਦੀ ਸੰਗਤ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਦੇਖੋ, ਸੁਨੇਹਾ ਤਾਂ ਸਮੁੱਚੀ ਸਿੱਖ ਕੌਮ ਦੇ ਨਾਂ ਹੈ, ਔਰ ਅਸੀਂ ਲਗਾਤਾਰਤਾ ਨਾਲ ਸੱਚੋ ਸੱਚ ਪ੍ਰੋਗਰਾਮ 'ਚ ਇਹ ਜਿਹੜੀ ਹੈ ਅਪੀਲ ਵੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਇੱਥੇ ਆਏ ਹਾਂ, ਬਹੁਤ ਸਾਰੇ ਜਿਹੜੇ ਸਾਡੇ TV 84 ਦੇ ਵਿਊਅਰ ਦੂਰ ਦਰਾਡਿਓਂ ਵੀ ਉਹ ਆਲਰੇਡੀ ਪਹੁੰਚੇ ਹੋਏ ਨੇ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਸ ਵੇਲੇ ਕੁਝ ਚੀਜ਼ਾਂ, ਔਰ ਖ਼ਾਸ ਤੌਰ ਤੇ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਮੁੱਦੇ ਤੋਂ ਬਾਅਦ, ਜਿੱਥੇ ਅਮਰੀਕਨ ਕਾਂਗਰਸ ਦੇ ਵਿੱਚ ਇੱਕ ਲੈਜਿਸਲੇਚਰ ਪੈਂਡਿੰਗ ਹੈ, ਸੈਨੇਟ ਦੇ ਵਿੱਚ ਹੈ, ਆਲਰੇਡੀ ਜਿਹੜੀਆਂ 2 ਹੀਅਰਿੰਗਸ ਹੋ ਚੁੱਕੀਆਂ ਨੇ, ਔਰ ਅਮਰੀਕਨ ਏਜੰਸੀਆਂ ਦਾ, ਅਮਰੀਕਨ ਹਕੂਮਤ ਦੀ ਵੀ ਦਿਲਚਸਪੀ ਹੈ ਖਾਲਿਸਤਾਨ ਦੀ ਮੂਵਮੈਂਟ ਤੇ। ਸੋ ਇਹ ਜਿਹੜਾ ਸਾਡਾ ਕੱਲ ਦਾ ਜਿਹੜਾ ਕਿਰਦਾਰ ਸਾਡਾ ਹੋਏਗਾ, ਕਿੰਨਾ ਨੰਬਰ 'ਚ ਵੋਟਾਂ ਪੈਂਦੀਆਂ ਨੇ, ਇਹ ਇੰਡੀਆ ਨੂੰ ਤਾਂ, ਔਰ ਤੁਸੀਂ ਦੇਖੋਗੇ ਕਿ ਇੰਡੀਅਨ ਮੀਡੀਆ ਇਸ ਮੁੱਦੇ ਦੇ ਉੱਤੇ ਬਿਲਕੁਲ ਚੁੱਪ ਹੈ, ਖਬਰਾਂ 'ਚੋਂ ਗਾਇਬ ਕੀਤਾ ਹੋਇਆ ਉਹਨਾਂ ਨੇ। ਕਿਉਂਕਿ ਕੈਨੇਡਾ ਦੇ ਮਾਮਲੇ 'ਚ ਤਾਂ ਉਹ ਕਿਸ ਹੱਦ ਤੱਕ ਜਾਂਦੇ ਸੀ ਉਹਨੂੰ ਬਿਲਕੁਲ, ਔਰ ਉਹਨਾਂ ਨੇ ਕੱਲ ਦੀ ਇਵੈਂਟ ਨੂੰ ਵੀ ਗਾਇਬ ਕਰਨਾ ਹੈ। ਲੇਕਿਨ ਸਾਨੂੰ ਇਹ ਲੱਗਦਾ ਹੈ ਕਿ ਵੀ ਰੈਸਟ ਆਫ ਦਾ ਵਰਲਡ ਨੂੰ, ਖਾਸ ਤੌਰ ਤੇ ਅਮਰੀਕਾ ਨੂੰ, ਜਿਹਨੇ ਸਾਡੀ ਬਾਂਹ ਵੀ ਫੜੀ ਹੈ, ਅਮਰੀਕਾ ਨੇ ਆਪਣੇ ਬਹੁਤ ਸਾਰੇ, ਹਾਲਾਂ ਇਹਨਾਂ ਦਾ ਇੰਟਰਸਟ ਸਟ੍ਰੈਟੇਜਿਕ ਦੂਜਾ ਤੀਜਾ, ਉਹਨੂੰ ਇੱਕ ਪਾਸੇ ਰੱਖ ਕੇ, ਜਿਵੇਂ ਉਹਨਾਂ ਨੇ ਮਰਡਰ ਪਲਾਟ ਗੁਰਪਤਵੰਤ ਸਿੰਘ ਪੰਨੂ ਦੇ ਮੁੱਦੇ ਦੇ ਉੱਤੇ ਭਾਰਤ ਦੀ ਬਾਂਹ ਹੀ ਨਹੀਂ ਮਰੋੜ ਕੇ ਪਿੱਛੇ ਪਿੱਠ ਨਾਲ ਲਾ ਕੇ ਧੌਣ ਦੇ ਉੱਤੇ ਗੋਡਾ ਵੀ ਰੱਖਿਆ। ਸੋ ਉਹਨਾਂ ਦੀ ਵੀ ਵੱਡੀ ਦਿਲਚਸਪੀ ਹੋਏਗੀ ਕਿ ਜਿਸ ਮੁੱਦੇ ਨੂੰ ਦਬਾਉਣ ਦੇ ਲਈ ਭਾਰਤੀ ਹਕੂਮਤ ਅਮਰੀਕਾ ਦੀ ਸੋਇਲ ਦੇ ਉੱਤੇ ਕਿਰਨ ਕਰਨ ਜਾ ਰਹੀ ਸੀ, ਉਸ ਨੂੰ ਕਿੰਨੀ ਕੁ ਹਮਾਇਤ ਹਾਸਲ ਹੈ। ਔਰ ਅਸੀਂ ਸਮਝਦੇ ਹਾਂ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਿੱਖ ਫਾਰ ਜਸਟਿਸ, ਜਿਨ੍ਹਾਂ ਦੀ ਡੈਡੀਕੇਟਿਡ ਟੀਮ ਨੇ ਜਿਵੇਂ ਇਸ ਮੁੱਦੇ ਨੂੰ ਇੰਟਰਨੈਸ਼ਨਲਾਈਜ਼ ਕੀਤਾ ਹੈ, ਜਿਸ ਡੈਡੀਕੇਸ਼ਨ ਨਾਲ ਉਹ ਲੱਗੇ ਹੋਏ ਨੇ, ਉਹਨਾਂ ਨੂੰ ਸਾਡਾ ਸੈਲੂਟ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਵੇਲਾ ਹੈ ਜਦੋਂ ਕਿ ਸਾਡੇ ਇਹ ਠੀਕ ਹੈ, ਜਾਨਦਾਰ ਕੌਮਾਂ 'ਚ ਵੀ ਕਈ ਵਾਰ ਹਕੂਮਤੀ ਇੰਟਰਫੇਰੈਂਸ ਕਰਕੇ ਵੀ ਮਤਭੇਦ ਹੁੰਦੇ ਨੇ, ਕਈ ਵਾਰ ਜੈਨੂਇਨ ਹੁੰਦੇ ਨੇ, ਕਈ ਵਾਰ ਕ੍ਰੀਏਟ ਕੀਤੇ ਜਾਂਦੇ ਨੇ, ਪਰ ਮੇਰਾ ਅਕਸਰ ਇਹੀ 2 ਲਾਈਨ ਦਾ ਮੈਸੇਜ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਦੌਰਾਨ ਅੱਡ-ਅੱਡ ਮਿਸਲਾਂ ਦੇ ਮੁਖੀਆਂ ਨੂੰ ਦਿੱਤਾ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਸਾਡੀ ਸਟ੍ਰੈਟਜੀ ਟੂਗੈਦਰਨੈਸ ਨਾਲ ਲੜਨ ਦੀ ਹੋਣੀ ਚਾਹੀਦੀ ਹੈ। ਇਸ ਵੇਲੇ ਅਸੀਂ ਸਾਰੇ ਹੀ ਖਾਲਸਾਨੀ ਝੰਡੇ ਦੇ ਥੱਲੇ, ਗੁਰੂ ਕੇ ਪਰਚਮ ਦੇ ਥੱਲੇ ਇਕੱਠੇ ਹੋਏ ਹਾਂ, ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਸਾਡਾ ਰਿਜ਼ੋਲਵ ਕਿ ਅਸੀਂ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ ਹੈ। ਇਹ ਵਾਰ ਕ੍ਰਿਮੀਨਲਸ ਜਿਨ੍ਹਾਂ ਨੂੰ ਅਸੀਂ ਸਜ਼ਾ ਯਾਫਤਾ ਵੀ ਕਰਨਾ ਹੈ, ਔਰ ਬਹੁਤ ਜਲਦੀ ਜਿੱਥੇ ਦੁਨੀਆ ਦੇ 193 ਮੁਲਕਾਂ ਦੇ ਝੰਡੇ ਝੂਲਦੇ ਨੇ, ਉੱਥੇ ਖਾਲਿਸਤਾਨ ਦਾ ਝੰਡਾ ਵੀ ਝੂਲਣ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਮਨਵੀਰ ਸਿੰਘ ਜੁੜੇ ਨੇ ਜੀ, ਟੈਕਸਸ ਤੋਂ ਚੇਚੇ ਤੌਰ ਤੇ ਆਏ ਨੇ ਕੱਲ ਦੇ ਇਵੈਂਟ ਦੇ ਵਿੱਚ ਭਾਗ ਲੈਣ ਲਈ। ਅਮਨਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਜੀ ਕੱਲ ਦੇ ਇਵੈਂਟ ਬਾਰੇ? ਬਸ ਜੀ, ਅਸੀਂ ਤਾਂ ਸਮੂਹ ਸੰਗਤਾਂ ਨੂੰ, ਕੈਲੀਫੋਰਨੀਆ ਦੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਬਈ ਖਾੜਾ ਲੱਗਿਆ ਹੋਇਆ ਜੀ, ਮੈਦਾਨ ਸਜ ਗਿਆ ਆ ਜੰਗ ਦਾ, ਖਾਲਸੇ ਨੇ ਆਪਣਾ ਮੈਦਾਨ ਆਪ ਚੁਣਿਆ ਆ। ਕੱਲ ਨੂੰ 2 ਪੋਲਕ ਸਟਰੀਟ ਜਿਹੜੀ ਹੈਗੀ ਆ, ਸੈਨ ਫਰਾਂਸਿਸਕੋ ਸਿਵਿਕ ਸੈਂਟਰ ਜਿਹੜਾ ਕਹਿੰਦੇ ਇਹਨੂੰ, ਤੇ ਇੱਥੇ ਸਾਰੇ ਭੈਣ ਭਰਾ ਕੱਲ ਨੂੰ ਪਹੁੰਚਣ ਤੇ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਖਾਲਸੇ ਦੀ ਜਿਹੜੀ ਇਹ ਜੰਗ ਚੱਲ ਰਹੀ ਆ ਹਿੰਦੂ ਹਕੂਮਤ ਦੇ ਨਾਲ, ਉਹਦੇ ਵਿੱਚ ਆਪਣਾ ਹਿੱਸਾ ਪਾਉਣ ਜੀ। ਇਹ ਜੀ ਬਿਲਕੁਲ। ਅਮਨਵੀਰ ਸਿੰਘ ਜੀ, ਕੀ ਤੁਸੀਂ ਦੇਖ ਰਹੇ ਹੋ ਭਵਿੱਖ ਸਿੱਖ ਕੌਮ ਦਾ ਜੋ ਅੱਜ ਕੱਲ੍ਹ ਜੀਓ ਪੋਲਿਟਿਕਸ ਦੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਹੋ, ਮੈਨੂੰ ਪਤਾ ਤੁਸੀਂ
ਜਿਹੜਾ ਟਿਕਟੌਕ ਤੇ ਵੀ ਬਹੁਤ ਲਾਈਵ ਹੁੰਨੇ ਹੋ, ਵੈਸੇ ਵੀ ਤੁਸੀਂ ਜਿਹੜੀਆਂ ਬਾਈਟਸ ਵਗੈਰਾ ਵੀ ਕਰਦੇ ਰਹਿੰਦੇ ਹੋ, YouTube ਤੇ ਵੀ ਤੁਸੀਂ ਕਰਦੇ ਹੋ। ਸੋ ਤੁਸੀਂ, ਮੇਰੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਟੱਚ ਰਹਿੰਦੇ ਹੋ ਸਾਰੀ ਗੱਲ ਦੇ ਨਾਲ, ਔਰ ਆਪਣੇ ਜਿਹੜੇ ਵਿਚਾਰ ਆ ਉਹ ਸੰਗਤ ਤੱਕ ਪਹੁੰਚਾਉਂਦੇ ਰਹਿੰਦੇ ਹੋ। ਸੋ ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਜੀਓ ਪੋਲਿਟਿਕਸ ਦੇ ਹਾਲਾਤ ਚੱਲ ਰਹੇ ਆ, ਉਹਨੂੰ ਦੇਖਦਿਆਂ ਹੋਇਆਂ ਅੱਜ ਕਿੰਨਾ ਕੁ ਅਹਿਮੀਅਤ ਸਮਝਦੇ ਹੋ ਇਸ ਈਵੈਂਟ ਦੀ, ਜਿਹੜਾ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਕੱਲ੍ਹ ਨੂੰ ਸੈਨ ਫਰਾਂਸਿਸਕੋ ਦੇ? ਜੀ, ਜਿਹੜਾ ਇਹ ਆਪਣਾ ਸੈਨ ਫਰਾਂਸਿਸਕੋ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣ ਜਾ ਰਹੀਆਂ ਜੀ, ਉਹਦੇ ਨਾਲ ਜੀਓ ਪੋਲਿਟਿਕਸ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਉੱਥੇ ਤਾਂ ਹਾਲਾਤ ਬਹੁਤ ਮਾੜੇ ਹੋ ਰਹੇ ਆ, ਕਿਉਂਕਿ ਜਿਹੜਾ ਭਈਆਬਾਦ ਆ ਉੱਥੇ ਬਹੁਤ ਵੱਧ ਚੁੱਕਿਆ ਜੀ, ਤੇ ਕਿਤੇ ਨਾ ਕਿਤੇ ਸਾਡੀ ਹੋਂਦ ਨੂੰ ਵੀ ਉੱਥੇ ਖਤਰਾ ਜਿਹੜਾ ਆ ਬਣਿਆ ਹੋਇਆ ਆ ਜੀ। ਸੈਨ ਫਰਾਂਸਿਸਕੋ ਦਾ ਜਿਹੜਾ ਇਹ ਪਹਿਲਾ ਮੋਰਚਾ, ਪਹਿਲਾ ਪੜਾਅ ਰੈਫਰੈਂਡਮ ਦਾ ਲੱਗਿਆ ਹੋਇਆ ਆ, ਇਹਦੇ ਨਾਲ ਇਹ ਬੜੀ ਵੱਡੀ ਰੂਪਰੇਖਾ ਘੜੀ ਜਾਊਗੀ, ਕਿਉਂਕਿ ਅਮਰੀਕਾ ਵਰਗੇ ਸਰਪੰਚ ਮੁਲਕ ਦੇ ਵਿੱਚ ਪਹਿਲਾ ਰੈਫਰੈਂਡਮ ਹੋ ਰਿਹਾ ਆ, ਤੇ ਜਦੋਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੇ ਰੈਫਰੈਂਡਮ ਹੋਣਗੇ, ਇਹ ਮੁਲਕਾਂ ਦੇ ਵਿੱਚ ਵੀ ਪਤਾ ਲੱਗੂਗਾ ਤੇ ਮੁਲਕ ਸਾਡੇ ਨਾਲ ਖੜੇ ਹੋਣਗੇ। ਜਦੋਂ ਕੈਨੇਡਾ 'ਚ ਰੈਫਰੈਂਡਮ ਹੋ ਰਹੇ ਸੀਗੇ ਤਾਂ ਜਿਹੜਾ ਇੰਡੀਆ ਸੀਗਾ ਉਹ ਬੜਕਾਂ ਮਾਰ ਰਿਹਾ ਸੀ ਕੈਨੇਡਾ ਨੂੰ ਵੀ ਇਹਨੂੰ ਬੰਦ ਕਰੋ, ਬੰਦ ਕਰੋ। ਹੁਣ ਅਮਰੀਕਾ ਦੇ ਵਿੱਚ ਹੋ ਰਿਹਾ, ਸਰਪੰਚ ਮੁਲਕ 'ਚ ਹੋ ਰਿਹਾ, ਤੇ ਇੰਡੀਆ ਜਿਹੜਾ ਆ ਉਹ ਘੁੱਗੂ ਬੱਟਾ ਬਣ ਕੇ ਚੁੱਪ ਕਰਕੇ ਬੈਠਾ ਹੋਇਆ ਤੇ ਇਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਆ। ਸੋ ਇਹ ਬੜਾ ਮਹੱਤਵਪੂਰਨ ਪੜਾਅ ਆ, ਬੜੀਆਂ ਜ਼ਰੂਰੀ ਵੋਟਾਂ ਨੇ ਇਹ, ਤੇ ਇਹਦੇ ਨਾਲ ਕੀ ਆ ਵੀ ਇੱਕ ਮੈਸੇਜ ਜਾਊਗਾ ਬਈ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੁਲਕ ਜਿਹੜਾ ਆ ਉਹ ਸਿੱਖਾਂ ਦੇ ਨਾਲ ਖੜਾ ਹੋਇਆ ਆ। ਜਿਸ ਤਰੀਕੇ ਨਾਲ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਪਲਾਟ ਨੂੰ ਇਹਨਾਂ ਨੇ ਡਿਸਮੈਂਟਲ ਕੀਤਾ, ਉਹਨਾਂ ਦੇ ਅਸੈਸੀਨੇਸ਼ਨ ਦੀ ਇਹ ਤਿਆਰੀ ਕਰ ਰਹੇ ਸੀਗੇ, ਤੇ ਉੱਥੋਂ ਸਿੱਧਾ ਪਤਾ ਲੱਗਦਾ ਆ ਵੀ ਜਿਹੜਾ ਅਮਰੀਕਾ ਵੀ ਆ ਉਹ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਇਸ ਇੰਟਰਸਟ ਦੇ ਵਿੱਚ ਇੰਟਰਸਟ ਲੈ ਰਿਹਾ ਆ। ਜੀ, ਬਹੁਤ ਬਹੁਤ ਧੰਨਵਾਦ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਭਾਈ ਸਾਹਿਬ ਸਾਡੇ ਨਾਲ ਨਿਊਜ਼ੀਲੈਂਡ ਤੋਂ ਆਏ ਨੇ ਜੀ, ਇੱਥੇ ਜਿਹੜਾ ਉਚੇਚੇ ਤੌਰ ਦੇ ਉੱਤੇ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਹਿੱਸਾ ਲੈਣ ਲਈ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਪਹਿਲਾਂ ਤੁਹਾਡਾ ਸ਼ੁਭ ਨਾਮ ਦੱਸੋ ਜੀ ਆਪਣਾ। ਮੇਰਾ ਨਾਮ ਜੀ ਹਰਕਮਲ ਸਿੰਘ ਆ। ਸਰਦਾਰ ਹਰਕਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਕਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਇਹ ਈਵੈਂਟ ਜਿਹੜਾ ਕੱਲ੍ਹ ਨੂੰ ਇੱਥੇ ਹੋਣ ਜਾ ਰਿਹਾ? ਦੇਖੋ ਜੀ, ਇਹ ਜਿਹੜਾ ਕੌਮ ਨਾਮਬੱਧ ਹੋ ਰਹੀ ਆ ਜੀ, ਜਿਹੜੀਆਂ ਖਾਲਿਸਤਾਨ ਦਾ ਇੰਨੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਲੱਖਾਂ ਹੀ ਸਾਡੇ ਕੌਮ ਦੇ ਸਿਰ ਲੱਗੇ ਨੇ ਜੀ, ਤੇ ਉਦੋਂ ਬਾਅਦ ਸਾਡੇ ਉੱਤੇ ਜਿਹੜਾ ਇੱਕ ਅੱਤਵਾਦੀ ਹੋਣ ਦਾ, ਵੱਖਵਾਦੀ ਹੋਣ ਦਾ ਜਿਹੜਾ ਸਾਡੇ ਉੱਤੇ ਇੱਕ ਕਲੰਕ ਜਾਂ ਤੁਸੀਂ ਕਹਿ ਸਕਦੇ ਹੋ ਲਾਇਆ ਜਾਂਦਾ ਵਾ ਜੀ, ਤੇ ਇਹ ਦਰਸਾਇਆ ਜਾਂਦਾ ਵੀ ਸ਼ਾਇਦ ਇਹ ਕੋਈ ਮੁੱਠੀ ਭਰ ਲੋਕ ਨੇ ਜਿਹੜੇ ਰੌਲਾ ਪਾਉਂਦੇ ਨੇ, ਤੇ ਉਸ ਚੀਜ਼ ਦਾ ਨੈਰੇਟਿਵ ਭੰਨਿਆ ਜਾਂਦਾ ਜਿਹੜਾ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕੌਮ ਆਪਣਾ ਨਾਮ ਦਰਜ ਕਰਦੀ ਆ ਖਾਲਿਸਤਾਨ ਦੀਆਂ ਵੋਟਾਂ ਦੇ ਵਿੱਚ। ਸੋ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਲੀਫੋਰਨੀਆ ਦਾ। ਅਸੀਂ ਸਵੇਰੇ ਹੀ ਆਏ ਹਾਂ ਤੇ ਅੱਜ ਦੇਖਿਆ ਤੇ ਬਹੁਤ ਪੂਰੀ ਚੜ੍ਹਦੀ ਕਲਾ ਵਾ ਜੀ। ਤੇ ਸਵੇਰੇ ਅਸੀਂ ਵੀ ਵੋਟ ਪਾ ਕੇ ਤੇ ਆਪਣਾ ਨਾਮ ਜਿਹੜਾ ਵਾ ਇਤਿਹਾਸ ਦੇ ਵਿੱਚ ਦਰਜ ਕਰਾਂਗੇ ਕਿ ਜਿਹੜਾ ਵਾ ਕੌਮ ਦਾ ਘਰ ਬਣੇ। ਬਹੁਤ ਸਮੇਂ ਤੋਂ ਸੰਘਰਸ਼ ਚੱਲ ਰਹੀ ਕੌਮ ਨੂੰ ਉਹਦਾ ਘਰ ਜਿਹੜਾ ਵਾ ਉਹ ਮਿਲਣਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨਗੇ ਜੀ। ਸੋ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਹੜੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਰੂਰ ਤੁਸੀਂ ਪਹੁੰਚੋ। ਜੇ ਅਸੀਂ ਆ ਸਕਦੇ ਹਾਂ ਤਾਂ ਤੁਸੀਂ ਵੀ ਜਿਹੜੇ ਸੰਗਤ ਦੇ ਨੇੜੇ ਅਮਰੀਕਾ ਦੀ ਉਹ ਜ਼ਰੂਰ ਆਵੇ। ਨਿਊਜ਼ੀਲੈਂਡ ਤੋਂ ਤੁਸੀਂ ਆ ਸਕਦੇ ਆ ਤਾਂ ਲੋਕਲ ਸੰਗਤ ਨੂੰ ਤਾਂ ਜ਼ਰੂਰ ਜੀ ਜਿਹੜਾ ਆਉਣਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਦੱਸ ਸਕੀਏ ਇੰਡੀਆ ਦੀ ਜਿਹੜੀ ਜ਼ਾਲਮ ਹਕੂਮਤ, ਅੱਤਵਾਦੀ ਹਕੂਮਤ ਆ, ਉਹਨੂੰ ਵੀ ਕਿ ਤੁਹਾਡਾ ਅੱਤਵਾਦ ਆ ਜਿਹੜਾ ਕੌਮ ਦੇ ਉੱਤੇ ਹੋਰ ਨਹੀਂ ਚੱਲਣਾ। ਤੇ ਜਿਹੜੀਆਂ ਵੈਸਟਰਨ ਦੇ ਵਿੱਚ ਵੱਡੀਆਂ ਤਾਕਤਾਂ ਨੇ, ਅਮਰੀਕਾ ਵਰਗੀਆਂ, ਕੈਨੇਡਾ ਵਰਗੀਆਂ, ਇਹਨਾਂ ਨੂੰ ਦੱਸੀਏ ਕਿ ਸਿੱਖ ਕੌਮ ਦਾ ਹੁਣ ਗੁਜ਼ਾਰਾ ਜਿਹੜਾ ਉਹ ਆਪਣੇ ਕੌਮੀ ਘਰ ਤੋਂ ਬਿਨਾਂ ਨਹੀਂ ਹੋ ਸਕਦਾ। ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੇ ਨਾਲ ਸਰਦਾਰ ਗੁਰਚਰਨ ਸਿੰਘ ਜੀ ਖਾਲਸਾ ਜੁੜੇ ਨੇ ਕੈਲੀਫੋਰਨੀਆ ਦੀ ਧਰਤੀ ਤੋਂ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ TV 84 ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਦਰਸ਼ਕਾਂ ਨੂੰ? ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਕਵਰ ਕੀਤਾ, ਜੋ ਕਿ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਉਸ ਨੂੰ TV 84 ਕਵਰ ਕਰ ਰਿਹਾ ਜੀ। ਸੰਗਤ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਸਿੱਖਾਂ ਕੋਲ ਇਹੀ ਦੋ ਰਾਸਤੇ ਨੇ, ਤੀਜਾ ਕੋਈ ਰਾਸਤਾ ਨਹੀਂ ਜੀ। ਬਿਲਕੁਲ, ਇਹ ਜਿਹੜੀ ਜੰਗ ਆ, ਇਹ ਜੰਗ 'ਚ ਖੜੇ ਆ ਆਪਾਂ। ਇਹ ਜੰਗ ਦੇ ਅੰਦਰ ਇਹ VOTING ਕਰਨ ਅਸੀਂ ਇੱਥੇ ਜਿਹੜੇ ਪਹੁੰਚ ਰਹੇ ਆ,
ਇੱਕ ਜੰਗ ਨੂੰ ਜਿੱਤਣਾ ਵਾ ਜੀ। ਇਸ ਲਈ ਅਸੀਂ ਇੱਥੇ ਆ ਰਹੇ ਹਾਂ। ਅਸੀਂ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਇੱਕ ਲੜਾਈ ਲੜ ਰਹੇ ਹਾਂ। ਸਾਡੇ ਕੋਲ ਦੂਜਾ ਆਪਸ਼ਨ ਨਹੀਂ, ਜਾਂ ਤਾਂ ਅਸੀਂ ਬਾਗੀ ਹਾਂ ਜਾਂ ਅਸੀਂ ਰਾਜ 'ਚ ਜਾਣਾ। ਤੇ ਹੁਣ ਜਿਹੜਾ ਸਮਾਂ ਉਹ ਰਾਜ ਲੈਣ ਦਾ, ਸਾਡੀ ਦ੍ਰਿੜਤਾ ਇੰਨੀ ਪੱਕੀ ਆ। ਜਦ ਛੋਟੇ ਪਾਤਸ਼ਾਹ ਜਿਹੜੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਜੀ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡਤਾ ਜਾਏ, ਤੇ ਉਹਨਾਂ ਨੇ ਵਚਨ ਕੀਤੇ ਕਿ ਅਸੀਂ ਬਾਹਰ ਫੌਜਾਂ ਤਿਆਰ ਕਰਾਂਗੇ। ਇਹ ਉਹ ਫੌਜਾਂ ਨੇ 28 ਤਰੀਕ ਨੂੰ ਕੱਲ ਸਵੇਰੇ ਸੈਨ ਫਰਾਂਸਿਸਕੋ ਦੀ ਇਸ ਧਰਤੀ ਤੇ ਇੱਕ ਕਲਾ ਵਰਤਨ ਜਾ ਰਹੀ ਹੈ, ਜੋ ਕਲਾ ਸਾਰੀ ਦੁਨੀਆ ਦੇਖੇਗੀ ਵੀ ਕਿਸ ਤਰ੍ਹਾਂ ਰਾਜ ਦੀ ਪ੍ਰਾਪਤੀ ਹੁੰਦੀ ਹੈ ਜੀ। ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਤੇ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੇ ਆਪਣਾ ਜਿਹੜਾ ਬਣਦਾ ਫਰਜ਼ ਨਿਭਾਓ, ਆ ਕੇ ਆਪਣੀ ਵੋਟਾਂ ਖਾਲਿਸਤਾਨ ਨੂੰ ਪਾਓ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਇਹ ਨਾ ਕਹਿਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਫਲਾਣਾ ਸਿੰਘ ਸੀਗਾ ਉਹਨੇ ਸਾਨੂੰ ਸਿੱਖ ਰਾਜ ਨਹੀਂ ਲੈਣ ਦਿੱਤਾ, ਉਹ ਢਿੱਕਾ ਬਣ ਗਿਆ ਬਲਦੇਵ ਸਿੰਘ ਜਾਂ ਤਾਰਾ ਸਿੰਘ ਨੂੰ ਵੀ ਕਹਿ ਦਿੰਦੇ। ਕੱਲ ਨੂੰ ਤੁਹਾਡੇ ਬੱਚੇ ਤੁਹਾਨੂੰ ਨਾ ਕਹਿਣ ਵੀ ਤੁਸੀਂ ਖਾਲਿਸਤਾਨ ਦੇ ਟਾਈਮ ਤੇ ਉਹਨਾਂ ਨੂੰ ਵੋਟਾਂ ਪਾਣ ਨਹੀਂ ਗਏ ਜੀ। ਇਹ ਮੈਂ ਸੁਣਿਆ ਸੋ ਇਹ ਸਾਰਿਆਂ ਦਾ ਫਰਜ਼ ਬਣਦਾ ਜੀ ਕਿ ਕੱਲ ਨੂੰ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਮਿਹਣਾ ਨਾ ਮਾਰਨ ਕਿ ਆਜ਼ਾਦੀ ਦੀ ਇੱਕ ਜਿਹੜੀ ਆ ਲਹਿਰ ਛਿੜੀ ਸੀ ਤੇ ਤੁਸੀਂ ਉਹਦਾ ਹਿੱਸਾ ਨਹੀਂ ਬਣੇ। ਸੋ ਜ਼ਰੂਰ ਸਰਦਾਰ ਸਾਹਿਬ ਦਾ ਇਹ ਮੈਸੇਜ ਆ ਸਾਰੀ ਸੰਗਤ ਨੂੰ ਕਿ ਵੱਧ ਚੜ੍ਹ ਕੇ ਕੱਲ ਨੂੰ ਇੱਥੇ ਤੁਸੀਂ ਪਹੁੰਚੋ ਇਸ ਸੈਂਟਰ ਦੇ ਉੱਤੇ, ਜਿਹੜਾ ਸਿਵਿਕ ਸੈਂਟਰ ਸੈਨ ਫਰਾਂਸਿਸਕੋ ਦਾ ਸਿਟੀ ਦਾ ਹੈਗਾ। ਇੱਥੇ ਕੱਲ ਨੂੰ VOTING ਹੋਣ ਜਾ ਰਹੀ ਹੈ ਰੈਫਰੈਂਡਮ ਦੀ। ਸੋ ਇਹ ਸਾਰੀ ਕੌਮ ਦਾ ਫਰਜ਼ ਬਣਦਾ ਕਿ ਉਹ ਹਮਾ ਕੇ ਇਸ ਕੌਮੀ ਕਾਜ ਦੇ ਵਿੱਚ ਜਿਹੜਾ ਹਿੱਸਾ ਪਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਾਡੇ ਨਾਲ ਰੈਫਰੈਂਡਮ ਦੀ ਟੀਮ ਤੋਂ 6 ਫॉर ਜਸਟਿਸ ਦੀ ਟੀਮ ਤੋਂ ਸਰਦਾਰ ਵਿਕਰਮਜੀਤ ਸਿੰਘ ਜੁੜੇ ਨੇ ਜੀ। ਵਿਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ 27 ਜਨਵਰੀ ਦੀ ਰਾਤ ਆ ਜੀ, ਇਹ ਪ੍ਰੀ VOTING ਨਾਈਟ ਇਹਨੂੰ ਆਪਾਂ ਕਹਿ ਸਕਦੇ ਆ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ? ਦੇਖੋ, ਮਹਿਸੂਸ 31 ਅਕਤੂਬਰ ਜਦੋਂ ਆਪਾਂ ਵੋਟ ਸਟਾਰਟ ਕੀਤੀ, ਅੱਜ ਵੀ ਉਸੇ ਤਰ੍ਹਾਂ ਦਾ ਸਾਨੂੰ ਮਹਿਸੂਸ ਹੋ ਰਿਹਾ ਹੈ ਜੀ। ਸਾਡੀ ਵੋਟ ਸਿਰਫ ਤੇ ਸਿਰਫ ਗੁਰੂ ਦੇ ਉੱਤੇ ਹੈ ਜੀ। ਅਸੀਂ ਜੋ ਕਰ ਸਕਦੇ ਸੀ, ਅਸੀਂ ਲੋਕਾਂ ਤੱਕ ਪੈਂਫਲੇਟ ਵੰਡੇ, ਲੋਕਾਂ ਤੱਕ ਗੱਡੀਆਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਬੈਨਰ ਲਾ ਕੇ ਪ੍ਰਚਾਰ ਕੀਤਾ ਜੀ। ਇੱਥੇ ਉਹਨਾਂ ਨੂੰ ਸਾਡੇ ਕੇ ਤੇ ਨਹੀਂ ਲੈ ਕੇ ਆਉਣਾ, ਗੁਰੂ ਨੇ ਉਹਨਾਂ ਦੇ ਮਤ ਪਾਉਣੀ ਹੈ। ਗੁਰੂ ਨੇ ਉਹਨਾਂ ਨੂੰ ਹੁਕਮ ਕਰਨਾ ਵੀ ਜਾਓ ਜਾ ਕੇ ਵੋਟ ਪਾ ਕੇ ਆਓ ਆਪਣੇ ਰਾਜ ਦੇ ਲਈ ਜੀ। ਸਿੱਖਾਂ ਨੇ ਆਪਣੇ ਲਈ ਆਉਣਾ ਹੈ, ਬਿਲਕੁਲ ਕਿਸੇ ਆਰਗੇਨਾਈਜੇਸ਼ਨ ਲਈ ਜਾਂ ਸਾਡੇ ਲਈ ਸਾਡੇ ਕਹਿਣ ਦੇ ਉੱਤੇ ਨਹੀਂ ਆਉਣਾ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਭਾਵੇਂ ਆਪਾਂ ਛੋਟੇ ਆ ਤੇ ਭਾਵੇਂ ਵੱਡੇ ਆ, ਹਰ ਇੱਕ ਸਿੱਖ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ, ਰਾਜ ਕਰੇਗਾ ਖਾਲਸਾ ਦਾ ਦੋਹਰਾ ਪੜ੍ਹ ਕੇ ਅਰਦਾਸ ਕਰਦੇ ਆ। ਤੇ ਅਰਦਾਸ ਤੋਂ ਕੋਈ ਸਿੱਖ ਨਹੀਂ ਮੁਨਕਰ ਹੋ ਸਕਦਾ ਜੀ। ਸੋ ਉਹ ਅਰਦਾਸ ਨੇ ਉਹਨਾਂ ਨੂੰ ਇੱਥੇ ਲੈ ਕੇ ਆਉਣਾ। ਸੋ ਸਾਨੂੰ ਇੰਦੇ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਵੀ ਗੁਲਾਮ ਆ ਤੇ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਤੇ ਇਕੱਠੇ ਹੋ ਕੇ ਲੜਦੇ ਪਏ ਆ ਜੀ। ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਅੱਜ ਅਸੀਂ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਖੜੇ ਆ ਜਿੱਥੋਂ ਗਦਰੀ ਬਾਬਿਆਂ ਨੇ ਸ਼ੁਰੂਆਤ ਕੀਤੀ, ਕੈਲੀਫੋਰਨੀਆ ਦੀ ਧਰਤੀ ਤੋਂ। ਔਰ ਇੱਥੇ ਹੀ UN ਦੇ ਜਿਹੜੇ ਰੈਜੂਲੇਸ਼ਨ ਆ ਉਹ ਬਣੇ, ਔਰ ਇੱਥੋਂ ਹੀ ਅੱਜ ਜਿਹੜੀ ਆ ਅਮਰੀਕਾ ਦੇ ਵਿੱਚ VOTING ਦੀ ਸ਼ੁਰੂਆਤ ਆ ਜਿਹੜੀ ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਹੋਣ ਜਾ ਰਹੀ ਹੈ ਜੀ। ਸੋ ਇੱਥੇ ਤੱਕ ਪਹੁੰਚਣ ਦੇ ਲਈ ਜਿਹੜਾ ਰਾਹ ਆਪਾਂ ਤੈਅ ਕਰਕੇ ਆਏ ਆ, ਇਹਦੇ ਸ਼ਹਾਦਤਾਂ ਵੀ ਹੋਈਆਂ, ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਤੇ ਜਿਵੇਂ ਜਿਵੇਂ ਸਿੱਖਾਂ ਨੂੰ ਜਿਸ ਵੀ ਤਰੀਕੇ ਨਾਲ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਪ੍ਰੈਸ ਕਰ ਸਕਦੀ ਸੀ, ਕਰਨ ਦਾ ਯਤਨ ਕੀਤਾ, ਉਹਦੇ ਬਾਵਜੂਦ ਵੀ ਅੱਜ ਆਪਾਂ ਇੱਥੇ ਖੜੇ ਆ ਔਰ ਕੱਲ ਨੂੰ ਇਤਿਹਾਸ ਸਿਰਜਿਆ ਜਾ ਰਿਹਾ। ਇਹਦੇ ਤੇ ਮੈਂ ਤੁਹਾਡਾ ਕਮੈਂਟ ਚਾਹੁੰਦਾ। ਬਿਲਕੁਲ। ਦੇਖੋ, ਸਾਡਾ ਸਿਧਾਂਤ ਹੈ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੋ। ਤੇ ਫਿਰ ਸਾਨੂੰ ਕਿਹਦੀ ਪਰਵਾਹ ਆ? ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ, ਗੁਰੂ ਤੋਂ ਵੱਡੀ ਤਾਕਤ ਕੋਈ ਨਹੀਂ। ਭਾਵੇਂ ਉਹਦੇ ਕੋਲ 20 ਲੱਖ ਆਰਮੀ ਹੋਵੇ ਤੇ ਭਾਵੇਂ ਉਹ ਆਪਣੇ ਆਪ ਨੂੰ ਚੌਥੀ ਸੁਪਰ ਤਾਕਤ ਕਹਿੰਦਾ ਹੋਵੇ, ਪਰ ਗੁਰੂ ਦੀ ਤਾਕਤ ਤੋਂ ਕੋਈ ਸਿੱਖ ਸੰਗਤ ਦੀ ਤਾਕਤ ਕੋਈ ਉੱਪਰ ਨਹੀਂ ਹੈ ਜੀ। ਜੇ ਅਸੀਂ ਅੱਜ ਉਹਨਾਂ ਦੇ ਗੁਲਾਮ ਹੋਏ ਨਾ, ਉਹਦਾ ਕਾਰਨ ਇਹ ਨਹੀਂ ਹੈ ਕਿ ਸਾਡੇ 'ਚ ਤਾਕਤ ਨਹੀਂ ਹੈ ਜੀ। ਉਹਨਾਂ ਨੇ ਭਰਾ ਕੇ ਸਾਡੀ ਪਿੱਠ 'ਚ ਛੁਰਾ ਮਾਰਿਆ। ਬਿਲਕੁਲ। ਉਹਨਾਂ ਨੇ 9 ਮਾਸ ਦਾ ਰਿਸ਼ਤਾ ਦੱਸ ਕੇ ਸਾਡੀ ਕੌਮ ਦਾ ਇੱਕ ਗੁਣ ਆ ਕਿ ਅਸੀਂ ਦਿਆਲੂ ਆ, ਭੋਲੇ ਆ, ਅਸੀਂ ਹਰੇਕ ਨੂੰ ਆਪਣਾ ਭਾਈ ਮੰਨਦੇ ਆ। ਪਰ ਜੇ ਹੁਣ ਭਾਈ ਕਹਿ ਕੇ ਕੋਈ ਪਿੱਠ 'ਚ ਛੁਰਾ ਮਾਰਦੇ, ਕਸੂਰ ਉਹਨਾਂ ਦਾ, ਸਾਡਾ ਨਹੀਂ ਹੈ। ਬਿਲਕੁਲ। ਸੋ ਅੱਜ ਭਾਵੇਂ ਸ਼ਹਾਦਤਾਂ ਹੋਈਆਂ ਨੇ, ਭਾਵੇਂ ਅਸੀਂ ਗਲੀਓ ਗਲੀ ਜਾ ਕੇ ਕੀਤਾ, ਅੱਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਗਦਰੀ ਬਾਬਿਆਂ ਦਾ ਉਹ ਸੁਨੇਹਾ ਕਿ ਇੱਥੋਂ ਜੇ ਉਹ ਆਜ਼ਾਦੀ ਦੀ ਲੜਾਈ ਲੜ ਸਕਦੇ ਤਾਂ ਅਸੀਂ ਵੀ ਇੱਥੇ ਆਜ਼ਾਦੀ ਲੜ ਸਕਦੇ ਹਾਂ ਜੀ। ਬਿਲਕੁਲ। ਸੋ ਮੇਰੇ ਖਿਆਲ ਨਾਲ ਆਜ਼ਾਦੀ ਦੂਰ ਨਹੀਂ ਹੈ ਜੀ। ਇਹ ਉਹਨਾਂ ਨੇ ਵੀ ਦੇਖ ਲਿਆ ਸੀ, ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕੁਝ ਹੋ ਨਹੀਂ ਸਕਦਾ। ਅੱਜ ਭਾਰਤ ਦਾ ਗ੍ਰਹਿ ਮੰਤਰੀ ਪਾਰਲੀਮੈਂਟ 'ਚ ਉਹਨਾਂ ਦੀ ਕਹਿੰਦਾ ਕਿ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ, ਜਾਣੀ ਕਿ ਸਾਡਾ ਦੇਸ਼ ਟੁੱਟ ਜਾਣਾ ਜੀ। ਉਹਨਾਂ ਦਾ ਵਿਦੇਸ਼ ਮੰਤਰੀ ਹਲੇ ਨਿਊਜ਼ੀਲੈਂਡ ਵੋਟ ਵੀ ਨਹੀਂ ਪਈ, ਉੱਥੇ ਜਾ ਕੇ ਕਹਿੰਦਾ ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਮੋਦੀ
ਆਸਟ੍ਰੇਲੀਆ ਜਾਂਦਾ ਹੈ ਜਾਂ ਵਾਈਟ ਹਾਊਸ ਹੁੰਦਾ ਤੇ ਆ ਕੇ ਕਹਿੰਦਾ ਜੀ ਇਹਨਾਂ ਨੂੰ ਬੰਦ ਕਰਾ ਦਿਓ, ਸਾਡੀ ਟੈਰੀਟੋਰੀਅਲ ਇੰਟੀਗ੍ਰਿਟੀ ਨੂੰ ਖਤਰਾ ਹੋ ਗਿਆ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਉਹ ਮੰਨ ਚੁੱਕੇ ਨੇ ਵੀ ਇਹ ਜਿਹੜੀ ਪ੍ਰੋਸੈਸ ਅਸੀਂ ਫੜ ਲਈ ਹੈ ਨਾ, ਜਿਹੜਾ ਰਸਤਾ ਫੜ ਲਿਆ, ਕਿਉਂਕਿ ਜਦੋਂ ਅਸੀਂ ਹਥਿਆਰਬੰਦ ਸੰਘਰਸ਼ ਲੜਦੇ ਸੀ ਤੇ ਉਹ ਕਹਿੰਦਾ ਜੀ ਇਹ ਬੰਦੂਕਾਂ ਚੱਕਦੇ ਨੇ, ਵਾਇਲੈਂਸ ਕਰਦੇ ਨੇ ਤੇ ਅੱਜ ਅਸੀਂ ਉਹਨੂੰ ਉਹਦੀ ਕੜਕੀ ਜੀ ਦੇ ਲਿਆ ਵੀ ਤੂੰ ਕਹਿੰਦਾ ਚੱਲ ਵਾਇਲੈਂਸ ਕਰਦੇ ਨੇ, ਲੈ ਫਿਰ ਅਸੀਂ ਆਪਣੇ ਸ਼ਸਤਰ ਜਿਹੜੇ ਮੋਢੇ ਤੇ ਟੰਗ ਲੈਂਦੇ ਆ ਤੇ ਲਿਆ ਫਿਰ ਵੋਟਾਂ ਨਾਲ ਨਜਿੱਠ ਲੈਂਦੇ ਆ। ਅੱਜ ਫਸ ਚੁੱਕਾ ਹੈ। ਸੋ ਬਾਕੀ ਜਿਹੜੀ ਦੇਖੋ ਹਰੇਕ ਬੰਦੇ ਦੀ ਸਿੰਗਲ ਵੋਟ ਹੈ ਜੀ, ਹਰੇਕ ਸਿੱਖ ਨੂੰ ਪਾਰਟਿਸਿਪੇਸ਼ਨ ਕਰਨੀ ਬਣਦੀ ਹੈ। ਜਦੋਂ ਗਦਰੀ ਬਾਬਿਆਂ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਇਹ ਇਤਿਹਾਸ ਕਹਿੰਦਾ ਕਿ ਜਦੋਂ ਇਹਨਾਂ ਦੀ ਆਜ਼ਾਦੀ ਦੇ ਲਈ ਗਦਰੀ ਬਾਬੇ ਨੇ ਲਾਲਾ ਹਰਦਿਆਲ ਜਿਹੜਾ ਮੁਖੀ ਸੀ ਜਿਹਨੇ ਨਾ ਪਾਰਟੀ ਨੂੰ ਗਦਰ ਪਾਰਟੀ ਦਿੱਤਾ ਸੀ, ਉਹ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਕੇ ਤੇ ਮੁੱਕਰ ਗਿਆ ਸੀ। ਉਹਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਮਾਈ ਬਾਪ, ਪਰ ਇੱਕ ਵੀ ਸਿੱਖ ਗਦਰੀ ਨੇ ਇਹ ਨਹੀਂ ਕਿਹਾ। ਉਹਨੇ ਕਿਹਾ ਜੀ ਜੇਲਾਂ ਕੱਟ ਲਾਂਗੇ, ਅਸੀਂ ਫਾਂਸੀਆਂ ਦੇ ਰਸੇ ਚੁੰਮ ਲਾਂਗੇ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਗੋਰਿਆਂ ਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਸਾਡੇ ਮਾਈ ਬਾਪ ਹੋ ਜੀ। ਅਸੀਂ ਤੇ ਲਗਭਗ ਜਿੰਨਾ ਕੈਲੀਫੋਰਨੀਆ ਦਾ ਗਦਰੀ ਬਾਬਾ ਸੀ ਨਾ, ਲਗਭਗ ਜਿੰਨੀ ਪੰਜਾਬੀ ਸਿੱਖ ਸੀ ਸਾਰੇ ਦੇ ਸਾਰੇ ਇਸ ਧਰਤੀ ਨੂੰ ਉਸ ਸਮੇਂ ਛੱਡ ਕੇ ਚਲੇ ਗਏ ਸੀ। ਤੇ ਅੱਜ 100 ਸਾਲ ਬਾਅਦ ਅਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਾਉਣ ਦੇ ਲਈ ਉਹੀ ਪਹਿਰਾ ਦੇ ਰਹੇ ਹਾਂ। ਬਿਲਕੁਲ ਡਿਟੇਲ ਦੇ ਵਿੱਚ ਕੱਲ ਨੂੰ ਵੀ ਗੱਲਬਾਤ ਕਰਾਂਗੇ। ਸੋ ਅਖੀਰ ਦੇ ਵਿੱਚ ਸੰਗਤ ਜਿਹੜੀ ਸਾਨੂੰ ਸੁਣੇਗੀ ਹੁਣ ਤੋਂ ਥੋੜੀ ਦੇਰ ਬਾਅਦ, ਉਹਨਾਂ ਨੂੰ ਇੱਕ ਜਿਹੜਾ ਕੋਈ ਮੈਸੇਜ ਜ਼ਰੂਰ ਦਿਓ। ਮੈਸੇਜ ਸੰਗਤ ਜੀ ਇਹੀ ਹੈ ਜੀ, ਜਦੋਂ ਆਪਾਂ ਪੁੱਛਦੇ ਨਾ ਵੀ ਸਮਾਂ ਕੀ ਹੈ ਆਜ਼ਾਦੀ ਦਾ, ਅੱਜ ਸਮਾਂ ਆ ਜੀ। ਸਵੇਰ ਨੂੰ 9 ਵਜੇ ਤੋਂ 5 ਵਜੇ ਤੱਕ ਡਿਸਾਈਡ ਕੀਤਾ ਜਾਣਾ, 5:01 ਤੋਂ ਬਾਅਦ ਵੋਟ ਨਹੀਂ ਪਾ ਸਕਣੀ। ਅਸੀਂ ਮਾਵਾਂ ਭੈਣਾਂ ਲੋਕਾਂ ਨੂੰ ਰੋਂਦੇ ਵੇਖਿਆ VOTING ਸੈਂਟਰ ਦੇ ਬਾਹਰ ਕਿ ਭਾਈ ਅਸੀਂ ਕਿਤੇ ਰਹਿ ਤਾਂ ਨਹੀਂ ਗਏ ਵੋਟ ਤੋਂ। ਬਿਲਕੁਲ। ਸੋ 9 ਵਜੇ ਤੋਂ ਪਹਿਲਾਂ ਜੋ ਸਿਚੁਏਸ਼ਨ ਹੈ, ਮੈਂ ਤਾਂ ਤੁਹਾਨੂੰ ਦੱਸਦਾ ਵੀ 4 ਵਜੇ ਲਾਈਨਾਂ ਲੱਗੀਆਂ ਹੋਣਗੀਆਂ ਇੱਥੇ ਜੀ। ਸੋ ਆਓ ਵੋਟ ਜ਼ਰੂਰ ਕਰੋ, ਤੁਹਾਡੀ ਵੋਟ ਦੀ ਤਾਕਤ ਨਾਲ ਤੁਹਾਡਾ ਦੇਸ਼ ਬਣਨਾ, ਤੁਹਾਡਾ ਪੰਜਾਬ ਆਜ਼ਾਦ ਹੋਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਰਦਾਰ ਮਹਾਂ ਸਿੰਘ ਜੀ ਐਡਮਿੰਟਨ ਤੋਂ ਜੁੜੇ ਨੇ ਜੀ, ਕੈਨੇਡਾ ਤੋਂ। ਸਰਦਾਰ ਮਹਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੀ ਧਰਤੀ ਤੇ। ਹਾਂਜੀ ਬਹੁਤ ਮਿਹਰਬਾਨੀ। ਸੋ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਸੰਗਤ ਨੂੰ ਜੀ? ਅੱਜ ਸੰਗਤ ਨੂੰ ਇਹ ਆ ਵੀ ਇਹ ਜਿਹੜਾ ਆਪਣਾ ਕਾਰਜ ਚੱਲ ਰਿਹਾ ਨਾ ਜੀ, ਇਹ ਇਸ ਵੇਲੇ ਕਿਸੇ ਪਾਰਟੀ ਨੂੰ ਉੱਚਾ ਜਾਂ ਨੀਵਾਂ ਦਿਖਾਉਣ ਵਾਲੇ ਨਹੀਂ ਜੀ, ਆਪਣਾ ਨੇਸ਼ਨ ਬਣਾਉਣ ਲਈ ਚੱਲ ਰਿਹਾ ਜੀ। ਇਹਦੇ ਵਿੱਚ ਹਰੇਕ ਮਾਈ ਭਾਈ, ਬਜ਼ੁਰਗ, ਬੀਬੀਆਂ, ਜਵਾਨ ਜੰਗ ਸਾਰੇ ਬੰਦਿਆਂ ਦਾ ਇਹਦੇ ਵਿੱਚ ਸਹਿਯੋਗ ਹੋਣਾ ਚਾਹੀਦਾ ਜੀ। ਤੇ ਇਹ ਸਾਰਿਆਂ ਨੂੰ ਸੁਨੇਹਾ ਭੇਜਣਾ ਚਾਹੀਦਾ ਵੀ ਕੱਲ੍ਹ ਨੂੰ ਖਾਸ ਕਰਕੇ ਇੱਥੇ ਗਵਰਨਮੈਂਟ ਇੰਡੀਆ ਦਾ ਬਹੁਤ ਜ਼ੋਰ ਲੱਗਾ ਸੀ ਵੀ ਅਸੀਂ ਇਹ ਨਹੀਂ ਹੋਣ ਦੇਣਾ। ਹਾਂਜੀ। ਪਰ ਬੜੇ ਜਿਹੜੀ ਇੱਥੇ ਦੀ ਟੀਮ ਆਪਣੀ ਨਾਲ ਬੜੇ ਬਹੁਤ ਜੋਸ਼ ਦੇ ਨਾਲ ਇਸ ਵੇਲੇ ਦੇਖ ਰਹੇ ਹਾਂ ਤੁਸੀਂ ਕਿੰਨਾ ਕੰਮ ਬਹੁਤ ਵਧੀਆ ਚਲਾ ਰਹੇ। ਬਿਲਕੁਲ। ਹਾਂਜੀ। ਤੇ ਇਹਦੇ ਨਾਲ ਸਾਨੂੰ ਵੀ ਅਸੀਂ ਵੀ ਆਏ ਤਾਂ ਸਾਨੂੰ ਵੀ એનર્ਜੀ ਨਾਲ ਮਿਲਦੀ ਹੈ ਜੀ। ਤਕਰੀਬਨ ਸਵੇਰ ਦਾ ਮੈਂ ਦੇਖ ਰਿਹਾ ਇੱਥੇ ਸਿੰਘ ਜਿਹੜੇ ਆ ਖਾਸ ਕਰਕੇ ਜਿਹੜੇ ਬਹੁਤ ਦੂਰੋਂ ਆਏ ਆ ਇੱਥੋਂ। ਹਾਂਜੀ, ਬਹੁਤ ਦੂਰੋਂ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਬੈਲਜੀਅਮ ਤੋਂ। ਹਾਂਜੀ, ਸਾਰੇ ਸਿੰਘ ਬੜੀ ਉਤਸ਼ਾਹ ਦੇ ਨਾਲ ਜਿਹੜੇ ਯੰਗ ਸਾਡੇ ਮੁੰਡੇ ਬਹੁਤ ਜਿਹੜੇ ਬਾਕੀ ਹੋਰ ਦੇਸ਼ਾਂ ਤੋਂ ਆਏ ਨਾ ਜੀ, ਅੰਦਰ ਉਹਨਾਂ ਦੇ ਉਤਸ਼ਾਹ ਇੰਨਾ ਹੈ ਵੀ ਉਹ ਮੇਰੇ ਖਿਆਲ ਚ ਰਾਤ ਨੂੰ ਨੀਂਦ ਵੀ ਨਾ ਆਵੇ। ਜੀ। ਬਿਲਕੁਲ। ਪਰ ਇੱਥੇ ਜਿਹੜੇ ਮੈਂ ਉਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ। ਹਾਂਜੀ। ਜਿਹੜੇ ਇੱਥੇ ਦੇ ਲੋਕਲ ਆ ਨਾ, ਉਹ ਇਸ ਵੇਲੇ ਦੇਖ ਲਓ ਇਹਨਾਂ ਨੇ ਆਹ ਜਿੰਨਾ ਕੰਮ ਇਸ ਵੇਲੇ ਸੈਟਅਪ ਕਰ ਰਹੇ ਆ ਜੀ। ਲੋਕਲ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ, ਜੰਗ ਬੱਚਿਆਂ ਦੇ ਵਿੱਚ, ਤੇ ਬੀਬੀਆਂ ਵੀ ਭੈਣੀਆਂ ਸਾਡੀਆਂ ਸਾਰੀਆਂ ਉਹ ਵੀ ਵਿੱਚ ਆ ਕੇ ਹਿੱਸਾ ਪਾ ਰਹੀਆਂ ਜੀ। ਇਹ ਬਹੁਤ ਵੱਡੀ ਇੱਕ ਸਾਡੇ ਲਈ ਇੱਕ ਬੜੀ ਵੱਡੀ ਇਹ ਕਹਿ ਸਕਦੇ ਆ ਵੀ ਸਾਡੀ ਪੋਜ਼ਿਟਿਵ એનર્ਜੀ ਜਿਹੜੀ ਆ ਉਹਨੂੰ ਇਹ ਬੂਸਟ ਕਰ ਰਿਹਾ ਜੀ। ਹਾਂਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਅਵਤਾਰ ਸਿੰਘ ਜੀ ਪੰਨੂ 6 ਫॉर ਜਸਟਿਸ ਦੇ ਡਾਇਰੈਕਟਰ ਜੁੜੇ ਨੇ ਜੀ। ਭਾਈ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਉ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਹੱਕ ਸੱਚ ਦੀ ਆਵਾਜ਼ ਘਰ ਘਰ ਤੱਕ ਪਹੁੰਚਾ ਰਹੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਸੰਗਤਾਂ, ਤੁਹਾਡੇ ਸਰੋਤੇ ਜਿੰਨੇ ਵੀ ਸੁਣਦੇ ਨੇ, ਸਾਰਿਆਂ ਨੂੰ ਇੱਕ ਵਾਰ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਭਾਊ ਜੀ, ਸੁਪਨਾ ਸਾਕਾਰ ਹੋਣ ਜਾ ਰਿਹਾ ਕੱਲ ਨੂੰ। ਬੜੀ ਲੰਮੇ ਸਮੇਂ ਤੋਂ ਇਸ ਗੱਲ ਦੀ ਉਡੀਕ ਸੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਰੈਫਰੈਂਡਮ ਦੀ ਸ਼ੁਰੂਆਤ ਹੋਵੇ। ਸੰਗਤਾਂ ਨੇ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਸੀ ਕਿ ਹੁਣ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਟੀਮ ਪਹੁੰਚ ਗਈ ਆ। ਪਰ ਜਿੱਥੋਂ ਟੀਮ ਦੀ ਸ਼ੁਰੂਆਤ ਹੋਈ ਆ ਅਮਰੀਕਾ ਦੇ ਵਿੱਚੋਂ,
ਇੱਥੇ ਹਜੇ ਮੌਕਾ ਨਹੀਂ ਦਿੱਤਾ ਜਾ ਰਿਹਾ। ਸੋ ਕੱਲ੍ਹ ਨੂੰ ਸੁਪਨਾ ਸਾਕਾਰ ਆ ਜਿਹੜਾ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ-ਬਹੁਤ ਮੁਬਾਰਕਬਾਦ। ਤੇ ਕੀ ਸੁਨੇਹਾ ਦੇਣਾ ਚਾਹੋਗੇ? ਬਿਲਕੁਲ ਜੀ ਭਾਜੀ, ਸਭ ਤੋਂ ਪਹਿਲਾਂ ਇਹ ਵੇਖੀਏ ਵੀ ਅਮਰੀਕਾ ਦਾ ਸਭ ਤੋਂ ਬੈਸਟ ਸ਼ਹਿਰ ਜਿਹਨੂੰ ਸਨ ਫਰਾਂਸਿਸਕੋ ਕਿਹਾ ਜਾਂਦਾ, ਸਨ ਸ਼ਾਈਨ ਵੀ ਕਿਹਾ ਜਾਂਦਾ, ਇਹਨੂੰ ਬਹੁਤ ਵੱਡੇ ਵੱਡੇ ਨਾਂ ਦਿੱਤੇ ਜਾਂਦੇ ਨੇ। ਇਹ ਇੰਡਸਟਰੀ ਵਾਸਤੇ ਗੋਲਡਨ ਸਟੇਟ ਕਿਹਾ ਜਾਂਦਾ। ਉਹ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇੱਥੇ ਸਟਾਰਟਿੰਗ ਜਿਹੜਾ ਵੋਟਿੰਗ ਸੈਂਟਰ ਆ ਉਹ ਬਣਿਆ। ਤੇ ਬਣਿਆ ਕਿੱਥੇ ਆ? ਉਸ ਜਗ੍ਹਾ ਦੇ ਉੱਤੇ ਜਿੱਥੇ ਦੁਨੀਆ ਦੀ ਹਰ ਵੱਡੀ ਤੋਂ ਵੱਡੀ UN ਦੀ ਮੀਟਿੰਗ ਹੋਵੇ, ਭਾਵੇਂ ਅਮਰੀਕਨਸ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਹੋਵੇ, ਸੇਵਕ ਸੈਂਟਰ ਪਲਾਜ਼ਾ ਦੇ ਵਿੱਚ ਜੀ, ਉਹਦੇ ਵਿੱਚ ਜਿਹੜੀਆਂ ਵੋਟਾਂ ਨੇ ਕੱਲ੍ਹ ਨੂੰ ਪੈਣੀਆਂ ਬਿਲਕੁਲ ਸਿਟੀ ਹਾਲ ਦੇ ਸਾਹਮਣੇ। ਤੇ ਤਿਆਰੀਆਂ ਬਿਲਕੁਲ ਹੋ ਗਈਆਂ। 4 ਸਵੇਰੇ ਤੁਸੀਂ ਵੇਖ ਸਕਦੇ ਜੇ ਜਿਹੜੇ ਬੈਨਰ ਲੱਗੇ ਨੇ ਜੀ। ਮੈਂ ਸਮਝਦਾ ਇੰਨੀ ਵੱਡੀ ਸਕਸੈਸ ਜਿਹੜੀ ਕਿ ਇੱਥੋਂ ਦੇ ਅਮਰੀਕਨਸ ਮੀਡੀਆ ਨੇ, ਇੰਟਰਨੈਸ਼ਨਲ ਮੀਡੀਆ ਨੇ ਇੱਕ ਨਿਊਜ਼ਾਂ ਕੱਢੀਆਂ, ਜਿਹੜੇ ਆਰਟੀਕਲ ਲਿਖਤੇ ਜੀ ਕਿ ਜਿਹੜੀ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ ਨੂੰ ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਮੈਂ ਸਮਝਦਾ ਇਹ ਚੀਜ਼ ਜਿਹੜੀ ਆ ਕੱਲ੍ਹ ਨੂੰ ਸਿੱਖ ਕੌਮ ਦੀ ਝੋਲੀ ਦੇ ਵਿੱਚ ਇਹ ਦਾਤ ਜਿਹੜੀ ਆ ਗੁਰੂ ਮਹਾਰਾਜ ਨੇ ਪਾਉਣੀ ਆ ਜੀ। ਤੇ ਦੁਨੀਆ ਦੇ ਹਰ ਕੋਨੇ ਦੇ ਉੱਤੋਂ ਮੀਡੀਆ ਵੀ ਤੇ ਸਾਡੇ ਜਿੰਨੇ ਵੀ ਅਮਰੀਕਾ ਦੇ ਵਿੱਚ ਭੈਣ ਭਰਾ ਤੇ ਬਾਹਰਲੇ ਕੰਟਰੀਆਂ 'ਚ ਜੀ, ਉਹ ਵੀ ਸਾਰੇ ਇੱਥੇ ਆ ਗਏ ਨੇ। ਤੁਸੀਂ ਇੰਗਲੈਂਡ ਤੋਂ ਜੋ ਚਾਲੂ ਸਟਾਰਟ ਕੀਤਾ ਸੀ, ਆਸਟਰੀਆ ਦੇ ਵਿੱਚੋਂ ਵੀ ਆਏ, ਜਾਰਡਨ ਦੇ ਵਿੱਚੋਂ ਵੀ ਆਏ, ਜਰਮਨ 'ਚੋਂ ਆਏ, ਫਰਾਂਸ 'ਚੋਂ ਆਏ, ਆਸਟਰੀਆ ਤੋਂ ਆਏ, ਆਸਟ੍ਰੇਲੀਆ ਤੋਂ ਆਏ ਜੀ। ਸਾਡੇ ਭੈਣ ਭਰਾ ਜਿਹੜੇ ਨੇ ਕੱਲ੍ਹ ਇੱਥੇ ਜਿਹੜੇ ਆ ਉਹ ਆ ਚੁੱਕੇ ਨੇ ਪਹਿਲੋਂ ਆਲਰੇਡੀ। ਤੇ ਕੱਲ੍ਹ ਨੂੰ ਇੱਥੇ ਸਾਰੇ ਜਿਹੜੇ ਆ ਉਹ ਇਹ ਚੀਜ਼ ਦੇ ਵਾਸਤੇ ਜਿਹਦੀ ਸੋਚ ਸੀਗੀ ਲੋਕਾਂ ਨੂੰ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਸੀਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਵੋਟਾਂ ਪੈਣਗੀਆਂ ਅਸੀਂ ਜ਼ਰੂਰ ਆਵਾਂਗੇ, ਤੇ ਉਹ ਮੇਰੇ ਖਿਆਲ ਸਾਰੀ ਦੁਨੀਆ ਜਿਹੜੀ ਇੱਥੇ ਕੱਲ੍ਹ ਨੂੰ ਜੀ। ਸੋ ਮੇਰਾ ਖਿਆਲ ਆ ਇੱਕ ਵਾਰ ਸੰਗਤ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਜਿਹੜਾ ਕੀ ਟਾਈਮਿੰਗ ਹੈ VOTING ਦੀ, ਤੇ ਸਾਰੇ ਕੈਲੀਫੋਰਨੀਆ, ਬੇ ਏਰੀਆ ਜਾਂ LA ਜਾਂ ਕਿੱਥੋਂ ਬੱਸਾਂ ਦਾ ਕੀ ਪ੍ਰਬੰਧ ਹੈ? ਇਹ ਬੱਸਾਂ ਜੀ ਸਾਰੇ ਹੀ ਕੈਲੀਫੋਰਨੀਆ ਦੀ ਸਾਊਥ ਤੋਂ ਲੈ ਕੇ ਤੇ ਨਾਰਥ ਤੱਕ ਹਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣੀਆਂ ਨੇ। ਜਿਹੜਾ ਬੱਸਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਜਿਹੜਾ ਅਸੀਂ ਆਪਣੇ ਫੋਨ ਵੀ ਜਿਹੜੇ ਸੀ ਉਹ ਦਿੱਤੇ ਸੀਗੇ ਵੱਖਰੇ ਵੱਖਰੇ ਥਾਵਾਂ ਤੋਂ ਜੀ। ਤੇ ਸਵੇਰੇ 9 ਵਜੇ VOTING ਸਟਾਰਟ ਹੋਏਗੀ, ਪਰ ਉਸ ਤੋਂ ਪਹਿਲਾਂ 5 ਪਿਆਰਿਆਂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਛਤਰਛਾਇਆ ਹੇਠ ਜਿਹੜਾ ਕਿ ਸਿੱਖਾਂ ਦਾ ਕਨਸੈਪਟ ਆ, ਪੰਜਾਂ ਤੋਂ ਬਗੈਰ ਕੋਈ ਚੀਜ਼ ਨਹੀਂ ਚੱਲਦੀ। ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਦੀ ਦਾਤ ਮੰਗੀ ਸੀ। ਉਹਨਾਂ 5 ਪਿਆਰਿਆਂ ਦੀ ਦੇ ਛਤਰਛਾਇਆ ਹੇਠ ਕੱਲ੍ਹ ਨੂੰ ਅਰਦਾਸ ਹੋਏਗੀ, ਤੇ ਅਰਦਾਸ ਤੋਂ ਬਾਅਦ ਜਿਹੜਾ ਡੋਰ ਨੇ ਵੋਟਾਂ ਦੇ ਉਹ 9 ਵਜੇ ਪੂਰੇ ਖੋਲ੍ਹ ਦਿੱਤੇ ਜਾਣਗੇ, ਤੇ ਉਹ 5 ਪਿਆਰੇ ਜਿਹੜੇ ਆ ਵੋਟਾਂ ਪਾਉਣਗੇ। ਉਸ ਤੋਂ ਬਾਅਦ ਦੂਸਰੇ ਸੇ ਬਿਲਕੁਲ ਜੀ ਭਾਊ ਜੀ, ਫਿਰ ਕੱਲ੍ਹ ਨੂੰ ਵੀ ਆਪਾਂ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸੋ ਗੁੱਡ ਲੱਕ। ਥੈਂਕ ਯੂ ਭਾਈ ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸ਼ਹੀਦ ਰਾਣਾ ਸਿੰਘ ਹੁਣਾਂ ਦੇ ਪਿਤਾ ਜੀ। ਸ਼ਹੀਦ ਰਾਣਾ ਸਿੰਘ ਹੁਣਾਂ ਦੀ ਬਹੁਤ ਵੱਡੀ ਜਿਹੜੀ ਆ ਇਸ ਮੁਹਿੰਮ ਨੂੰ, ਉਹਨਾਂ ਦਾ ਬਹੁਤ ਵੱਡਾ ਜਿਹੜਾ ਵਰਕ ਆ ਇਸ ਮੁਹਿੰਮ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਦਿਨ ਰਾਤ ਇੱਕ ਕੀਤਾ, ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਿਹੜੀ ਜ਼ਿੰਦਗੀ ਆ ਉਹ ਇਸ ਕੌਮ ਦੇ ਲਿਖੇ ਲਾਈ ਆ। ਸੋ ਸਰਦਾਰ ਬਲਕਾਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਿੱਘਾ ਜੀ ਆਇਆਂ। ਸੈਨ ਫਰਾਂਸਿਸਕੋ ਦੀ ਧਰਤੀ ਤੇ ਤੁਸੀਂ ਨਿਊਯਾਰਕ ਤੋਂ ਚੱਲ ਕੇ ਆਏ ਹੋ ਹਮੇਸ਼ਾ ਦੀ ਤਰ੍ਹਾਂ, ਔਰ ਇੱਕ ਮਜ਼ਬੂਤ ਹਿੱਸਾ ਹੋ 6 ਫॉर ਜਸਟਿਸ ਦੀ ਟੀਮ ਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਸੁਨੇਹਾ ਦੇਣਾ ਚਾਹੋਗੇ ਜੀ ਕੈਲੀਫੋਰਨੀਆ ਤੋਂ? ਕੈਲੀਫੋਰਨੀਆ ਅੱਜ ਮੈਂ ਇੱਥੇ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚਿਆ, ਦੇਖਿਆ ਤੇ ਬੜਾ ਪ੍ਰਬੰਧ ਕੀਤਾ ਹੋਇਆ। 6 ਫॉर ਜਸਟਿਸ ਦੀ ਟੀਮ ਹੈ, ਕੈਲੀਫੋਰਨੀਆ ਦੀ ਜਿੰਨੀ ਵੀ ਸੰਗਤ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਇੱਥੇ ਪ੍ਰਬੰਧ ਵਧੀਆ ਹੋ ਰਿਹਾ ਹੈਗਾ। ਸਾਰੀ ਸਿੱਖ ਕੌਮ ਨੂੰ ਜਿੰਨੇ ਵੀ ਕੈਲੀਫੋਰਨੀਆ ਦੇ ਲੋਕਲ ਜਿੰਨੇ ਆ ਸਕਦੇ ਨੇ ਇੱਥੇ, ਸਭ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਇੱਧਰ ਕੱਲ੍ਹ ਨੂੰ 28 ਤਰੀਕ ਨੂੰ ਆਪਣੇ ਇੱਥੇ ਵੱਧ ਤੋਂ ਵੱਧ ਵੋਟਾਂ ਪਾਓ। ਮੇਰੇ ਵੱਲੋਂ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਜੀ। ਸੋ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸੁਪਨਾ ਸਾਕਾਰ ਕੱਲ੍ਹ ਨੂੰ ਹੋਣ ਜਾ ਰਿਹਾ ਅਮਰੀਕਾ ਦੀ ਧਰਤੀ ਤੋਂ, ਖਾਸ ਕਰਕੇ ਬੜੀ ਲੰਮੇ ਸਿਰ ਜਿਹੜਾ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਬਾਕੀ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆ ਇਹ ਵੋਟਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਕੈਲੀਫੋਰਨੀਆ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਇਹ ਕੱਲ੍ਹ ਨੂੰ ਮੌਕਾ ਜਿਹੜਾ ਬਣਿਆ ਜੀ? ਜਿਹੜੀਆਂ ਵੋਟਾਂ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਇੰਗਲੈਂਡ ਤੋਂ ਸ਼ੁਰੂ ਹੋ ਕੇ ਇਟਲੀ, ਕੈਨੇਡਾ, ਆਸਟ੍ਰੇਲੀਆ ਸਾਰੀ ਜਗ੍ਹਾ ਵੋਟਾਂ ਪੈ ਕੇ ਆਈਆਂ ਨੇ। ਜਿੱਥੇ ਵੀ ਵੋਟਾਂ ਪਈਆਂ ਨੇ ਹਰੇਕ ਕੰਟਰੀ 'ਚ ਵੱਧ ਤੋਂ ਵੱਧ ਵੋਟਾਂ ਪਈਆਂ ਨੇ। ਜਿੱਥੇ ਵੀ ਅਸੀਂ ਆਪਣਾ ਟੋਰਾਂਟੋ ਵੀ ਗਏ ਹੈਗੇ ਆ, ਵੈਨਕੂਵਰ ਵੀ ਗਏ ਆ,
ਵੈਨਕੂਵਰ ਬਹੁਤ ਸੰਗਤ ਪਹੁੰਚੀ ਆ ਵੋਟਾਂ ਪਾਉਣ ਵਾਸਤੇ। ਜਿੱਥੇ ਵੀ ਜਾ ਕੇ ਸੈਂਟਰ ਲੱਗੇ ਆ ਹਰੇਕ ਸੈਂਟਰ 'ਚ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਉਮੀਦ ਕਰਦੇ ਹਾਂ ਕਿ ਇੱਥੇ ਵੀ ਕੈਲੀਫੋਰਨੀਆ ਦੀ ਜਿਹੜੀ ਸੰਗਤ ਹੈਗੀ ਆ ਵੀ ਇੱਥੇ ਵੀ ਉਹ ਰਿਕਾਰਡ ਤੋੜ ਸੰਗਤ ਇੱਥੇ ਪਹੁੰਚੂਗੀ। ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਲੋਕਾਂ ਦਾ ਉਤਸ਼ਾਹ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਸਾਡੀ ਸਿੱਖ ਕੌਮ ਨਾਲ ਧੱਕਾ ਬਹੁਤ ਹੋਇਆ ਜੀ। ਦਿੱਲੀ ਦੰਗੇ ਹੋਏ ਆ, ਕਿਸੇ ਨੇ ਸਾਨੂੰ ਅੱਜ ਕਤਲੇਆਮ ਹੋਏ ਆ, ਜੈਨੋਸਾਈਡ ਸਾਡਾ ਕੀਤਾ ਉਹਨਾਂ ਨੇ, ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਚੜਾਈਆਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਕੋਈ ਹਰ ਟਾਈਮ ਸਾਨੂੰ ਇੱਕੋ ਗੱਲ ਕਹੀ ਹੈ ਕਿ ਭੁੱਲ ਜਾਓ ਜੀ 84 ਦਾ ਜਿਹੜਾ ਤੁਹਾਡੇ ਨਾਲ ਹੋਇਆ ਉਹਨੂੰ ਭੁੱਲ ਜਾਓ। ਭੁੱਲ ਵੀ ਜਾਂਦੇ। ਉਹ ਤੋਂ ਬਾਅਦ 200 ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ ਸਟਰੀਟਾਂ ਤੇ ਰੋਡ ਤੇ ਆ, ਕੋਈ ਇਨਸਾਫ ਨਹੀਂ ਹੈ। ਜੇ ਉਹਨੂੰ ਕਿਸੇ ਨੂੰ ਉਹਨਾਂ ਨੇ ਕਿਤੇ ਅਰੈਸਟ ਕਰ ਵੀ ਲਿਆ, ਸੰਗਤ ਇਕੱਠੀ ਹੋ ਗਿਆ ਜੀ ਇਹ ਬੰਦੇ ਨੇ ਕੀਤਾ, ਤਾਂ ਉਹਨੂੰ 2-2.5 ਮਹੀਨੇ ਬਾਅਦ ਛੱਡਦੇ ਜੀ ਇਹ ਦਿਮਾਗੀ ਹਾਲਤ ਹੈ। ਉਲਟਾ ਉਹਨੂੰ ਗਨਮੈਨ ਦੇ ਕੇ ਸੰਗਤ ਨੂੰ ਉਹਨੂੰ ਛੱਡਤਾ ਜੀ ਇਹਦਾ ਦਿਮਾਗੀ ਹਾਲਤ ਹੈ ਜੀ, ਇਹਨੂੰ ਕੋਈ ਪ੍ਰੋਬਲਮ ਹੈਗੀ ਆ। ਸਾਨੂੰ ਅੱਜ ਤੱਕ ਕਿਤੇ ਇਨਸਾਫ ਮਿਲਿਆ ਨਹੀਂ, ਨਾ ਮਿਲਣ ਦੀ ਉਮੀਦ ਹੈ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਆਪਣੇ ਘਰ ਦੀ ਬਣਾਉਣ ਦੀ, ਇਸ ਕਰਕੇ ਵੋਟਾਂ ਪਾਉਣੀਆਂ ਬਹੁਤ ਜ਼ਰੂਰੀ ਆ। ਆਪਣਾ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਵੋਟਾਂ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਫੇਰ ਦੁਬਾਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਆ ਕੇ ਆਪਣੀਆਂ ਵੋਟਾਂ ਪਾਓ ਅਤੇ ਆਪਣਾ ਆਜ਼ਾਦ ਘਰ ਖਾਲਿਸਤਾਨ ਬਣਾਉਣ ਵਿੱਚ ਆਪਣਾ ਹਿੱਸਾ ਪਾਓ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਿਊਅਰਸ, ਅਸੀਂ ਤੁਹਾਡੀ ਗੱਲਬਾਤ ਜਿਹੜੀ ਆ ਕਰਵਾਈ ਆ ਗਰਾਊਂਡ ਜ਼ੀਰੋ ਤੋਂ, ਜਿੱਥੇ ਕੱਲ੍ਹ ਨੂੰ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਸੈਨ ਫਰਾਂਸਿਸਕੋ ਦੇ ਸਿਵਿਕ ਸੈਂਟਰ ਤੋਂ ਅਸੀਂ TV 84 ਦੀ ਟੀਮ ਦੇ ਨਾਲ ਇੱਥੇ ਹਾਜ਼ਰ ਹਾਂ ਔਰ ਤੁਸੀਂ ਗੱਲਬਾਤ ਸੁਣੀ ਹੈ ਡਾਕਟਰ ਅਮਰਜੀਤ ਸਿੰਘ ਹੋਣਾ ਕੋਲ, ਜਿਹੜੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਨੇ। ਉਹਨਾਂ ਤੋਂ ਇਲਾਵਾ 6 ਫॉर ਜਸਟਿਸ ਦੀ ਟੀਮ ਦੇ ਨੁਮਾਇੰਦੇ ਔਰ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਵਲੰਟੀਅਰਸ ਜਾਂ ਸਿੱਖ ਕੌਮ ਦਾ ਹਿੱਸਾ ਜਿਹੜੇ ਵੀਰ ਭੈਣਾਂ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਚੇਚੇ ਤੌਰ ਦੇ ਉੱਤੇ ਕੱਲ੍ਹ ਦੇ ਇਸ ਈਵੈਂਟ ਦੇ ਵਿੱਚ ਹਿੱਸਾ ਲੈਣ ਲਈ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦੇ ਤੁਸੀਂ ਜਿਹੜੇ ਵਿਚਾਰਾਂ ਤੋਂ ਜਾਣੂ ਹੋਏ ਹੋ ਔਰ ਸਾਰਿਆਂ ਨੇ ਇਸੇ ਗੱਲ ਦੀ ਅਪੀਲ ਕੀਤੀ ਆ ਕਿ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਜਾਣੀ ਕਿ 28 ਜਨਵਰੀ 2024 ਨੂੰ ਸੈਨ ਫਰਾਂਸਿਸਕੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਵੱਡਾ ਸ਼ਹਿਰ ਆ ਔਰ ਇਹਦੀ ਜਿਹੜੀ ਸਿਵਿਕ ਸੈਂਟਰ ਆ, ਜਿਹੜਾ ਸਿਟੀ ਸੈਂਟਰ ਆ, ਉਹਦੇ ਵਿੱਚ ਕੱਲ੍ਹ ਨੂੰ ਰੈਫਰੈਂਡਮ ਦੀ VOTING ਜਿਹੜੀ ਆ ਉਹ ਹੋਣ ਜਾ ਰਹੀ ਆ। ਸੋ ਸਾਰਿਆਂ ਦਾ ਸੁਨੇਹਾ ਇਹੀ ਆ ਕਿ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ, ਆਪਣੀ ਵੋਟ ਕਰੋ, ਤਾਂ ਕਿ ਅਸੀਂ ਇਹ ਜਿਹੜਾ ਨੌਨ ਬਾਈਂਡਿੰਗ ਰੈਫਰੈਂਡਮ ਆ ਇਹਨੂੰ ਬਾਈਂਡਿੰਗ ਜਿਹੜਾ ਉਹ ਕਰ ਸਕੀਏ ਔਰ ਕੌਮ ਜਿਹੜੀ ਆ ਆਪਣੇ ਖਾਲਿਸਤਾਨ ਦੀ ਆਜ਼ਾਦੀ, ਕੌਮੀ ਘਰ ਦੀ ਆਜ਼ਾਦੀ ਦਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਲੜਦੀ ਆ ਰਹੀ ਆ, ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ ਜਾ ਸਕੇ ਔਰ ਖਾਲਿਸਤਾਨ ਨੂੰ ਜਿਹੜਾ ਆਜ਼ਾਦ ਮੁਲਕਾਂ ਦੇ ਵਿੱਚ ਇੱਕ ਮੁਲਕ ਵਜੋਂ ਮਾਨਤਾ ਮਿਲ ਸਕੇ। ਸੋ ਬਣੇ ਰਹੋ ਜੀ TV 84 ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।